सिख मत सब बुद्ध तुम्हारी मंदर शावा तेरे तुझ बिन अवर ना जाना मेरे साहिबा गुण गावा नित तेरे जी जंत सब शरण तुम्हारी सर्व चिंत तुद पासे जो तुद पावे सोई चंगा एक नानक की अरदासे एक नानक की अरदासे जदों दी दूर होई तैथों निमाणी चैन पाया नहीं एती मार पैंदी तो कि तैनू दर्द आया नहीं ओ तैनू दर्द आया नहीं जुदाइयां जालती जिंदड़ी है मेना सृष्ट तेरी दा जलवा जिंद चौंदी है गुरु जी दृष्ट तेरी दा गुरु जी दृष्ट तेरी दा जदों दी दूर होई तैथों निमाणी चैन पाया नहीं एती मार पैंदी तो कि तैनू दर्द आया नहीं वो तैनू दर्द आया नहीं जुदाइयां जालती जिंदड़ी है मेना सृष्ट तेरी दा जलवा जिंद चौंदी है गुरु जी दृष्ट तेरी दा गुरु जी दृष्ट तेरी दा ना जाना दूर कीता तू है साडियां हर एक ता करके असी ता साहब जीउने हां जी तेरिया बरकता करके ओ तेरिया बरकता करके थक्की मार के हाका के मोगा रिश्त तेरी दा जलवा जिंद चौंदी है गुरु जी दृष्ट तेरी दा गुरु जी दृष्ट तेरी दा मरदा रोपती जंदी जे न बौड़दा प्यारे जे में पिलणी तारी ओमेया दौड़दा प्यारे ओमेया दौड़दा प्यारे बड़ा रंग राम ते चढ़िया कथावा सिष्ट तेरी दा जलवा जिंद चौंदी है गुरु जी दृष्ट तेरी दा गुरु जी दृष्ट तेरी दा बिना दी तार टिल्ली है ओ तुम्बा खड़कदा क्यों नहीं सुटता तनश क्यों अर्जुन मदाने बड़कदा क्यों नहीं मदाने बड़कदा क्यों नहीं जुवा सब खा गया अकला जुवा सब खा गया अकला बुद्धिता रिश्त तेरी दा जलवा जिंद चौंदी है गुरु जी दृष्ट तेरी दा गुरु जी दृष्ट तेरी दा निभा दे तोड़ लगियां नू पुले क्यों सुखन प्यारा दा
मैं ता प्रीतमा सुनिया तू पक्का यार जारां दा तू पक्का यार जारां दा ए नगमा प्यार दा परिया पिया फा रिश्त तेरी दा जलवा जिंद चौंदी है गुरु जी दृष्ट तेरी दा गुरु जी दृष्ट तेरी दा आ जा सोनिया आ जा तड़फ दी जान दे बदले अपने बिरद दे बदले तरमी मान दे बदले तरमी मान दे बदले तमा दी रास दा कर जा तमां दी रास दा कर जा फिकर है किश्त तेरी दा जलवा जिंद चौंदी है गुरु जी दृष्ट तेरी दा गुरु जी दृष्ट तेरी दा चली बावरी होई है जिंदड़ी चैन लेंदी नहीं जिन्ना चिर हरी नहीं मिलदा उमीरा टिक के बैंदी नहीं उमीरा टिक के बैंदी नहीं अनपढ़ सार की जाना की नंबर लिस्ट तेरी दा जलवा जिंद चौंदी है गुरु जी दृष्ट तेरी दा गुरु जी दृष्ट तेरी दा कोई टब जोर चलदा नहीं साडे विच अकला मी कम ने खाले लोड़ा गर जाने बचे बस चंद ही दम ने बचे बस चंद ही दम ने दीवाना बन गया भयंका जी है बार हिस्त तेरी दा जलवा जिंद चौंदी है गुरु जी दृष्ट तेरी दा गुरु जी दृष्ट तेरी दा सतगुरां दी पावन गोद विच विराजत गुरु जी की साजी नवाजी गुरु सवारी साध संगत जी आप जी सारे ही वड भागे बने हो पातशाह ने साडे सभना दे उपर बड़ा वड्डा तरस कीता है और असी तद ही गुरु बाबा जी दी हाजरी विच आण के सज के बैठे हैं बड़ी रहमत उस परवदगार दी हुंदी है नदरे रहमत से जिधर नानक इशारा कर दिया जर्रे को सूरज किया कतरे से दरिया कर दिया जिनको नदर कर्म तिनकार नानक नदरी नदर निहाल सबना उपर नदर प्रभ तेरी किसे थोड़ी किसे है कनेरी सब दे उपर उस परवदगार दी नदर है पर कईयां ते बहुत थोड़ी है ते कईयां ते बहुत ज्यादा है इयों जान लईए कि साडे उपर मालक ने नदर कीती है असी पातशाह दी पावन दरगाह विच बैठ करके सचखंडी नजारियां दा आनंद माण रहे हैं सच करके जाणियो जिसनू इत्थे भी आके आनंद ना आया वो दुनिया दियां चार कुंटां घूम लवे कितों भी सुख ते आनंद दी प्राप्ति नहीं होवेगी क्योंकि रूहानीयत आत्मा दी खुराक है शब्द दा भंडारा जदों मनुख छकदा है उदियां सारियां भुखां लथ जांदियां इत्थे शब्द दा भंडारा वरतदा है और कर्मां वाले लैंदे ने मेरे पातशाह कहिंदे ने थाल विच तीन वस्तु पईओ सत संतोख विचारो पर कर्मां वाले लोग आण के इस दा स्वाद चखदे ने आओ प्रथमे उस बाजां वाले माही दा बख्शिश कीता रब्बी नारा बुलंद करिए हाजरियां लवाओ रसना पवित्र करो गज के आखो वाहिगुरु जी का खालसा
ਵਾਹਿਗੁਰੂ ਜੀ ਕੀ ਫਤਿਹ। ਕਰਮਾਂ ਵਾਲੇ ਜੀਵ ਨੇ ਜਿਹੜੇ ਬੈਂਕ ਬੈਲੈਂਸ ਜੋੜਦੇ ਨੇ, ਦੋ ਤਰ੍ਹਾਂ ਦਾ ਬੈਂਕ ਬੈਲੈਂਸ ਆਪਾਂ ਜੋੜਦੇ ਹਾਂ। ਇੱਕ ਬੈਂਕ ਵਿੱਚ ਜਾ ਕੇ ਮਨੁੱਖ ਪੈਸੇ ਜਮ੍ਹਾਂ ਕਰਾਉਂਦਾ ਹੈ ਔਰ ਇੱਕ ਇੱਥੇ ਆਣ ਕੇ ਨਾਮ ਦਾ ਖਜ਼ਾਨਾ ਆਪਣੇ ਖਾਤੇ ਵਿੱਚ ਜਮ੍ਹਾਂ ਕਰਦਾ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਦਾ ਇੱਕ ਪਾਵਨ ਵਾਕ ਹੈ, ਉਹ ਕਹਿੰਦੇ ਨੇ ਸੰਗ੍ਰਹਿ ਕਰੋ ਸਦਾ ਸਿਮਰਨ ਕੋ, ਪਰਮ ਪਾਪ ਤਜ ਭਾਗੋ। ਬਾਝਾਂ ਵਾਲੇ ਪਾਤਸ਼ਾਹ ਕਹਿੰਦੇ ਨੇ ਜਿੱਥੇ ਸੰਸਾਰ ਦੀ ਦੌਲਤ ਇਕੱਠੀ ਕਰ ਰਹੇ ਹੈ ਉੱਥੇ ਸਿਮਰਨ ਵੀ ਇਕੱਠਾ ਕਰ, ਉੱਥੇ ਸੇਵਾ ਵੀ ਇਕੱਠੀ ਕਰ। ਕਦੇ ਪੰਛੀ ਉੱਡਦੇ ਤੱਕੀਏ, ਇੱਕ ਖੰਭ ਵਾਲਾ ਪੰਛੀ ਕਦੇ ਉਡਾਨ ਨਹੀਂ ਭਰੇਗਾ। ਜਦ ਵੇਖਾਂਗੇ ਦੋਨੋਂ ਖੰਭ ਪੰਛੀਆਂ ਦੇ ਹੋਣਗੇ ਤੇ ਉਡਾਨ ਭਰਨਗੇ। ਔਰ ਇਸੇ ਤਰ੍ਹਾਂ ਸੇਵਾ ਤੇ ਸਿਮਰਨ ਦੀ ਉਡਾਨ ਜਿਨ੍ਹਾਂ ਨੇ ਭਰਨੀ ਹੈ ਔਰ ਉਹਨਾਂ ਨੂੰ ਸੇਵਾ ਤੇ ਸਿਮਰਨ ਵਿੱਚ ਪਰਪੱਕ ਹੋਣਾ ਪੈਣਾ। ਬੜੇ ਆਨੰਦ ਵਿੱਚ ਆਪ ਜੀ ਸਰਵਣ ਭਗਤੀ ਕਰ ਰਹੇ ਹੋ। ਮੈਂ ਬਾਬਾ ਕਬੀਰ ਸਾਹਿਬ ਦੇ ਪਾਵਨ ਸਲੋਕ ਨੂੰ ਪੜ੍ਹ ਰਿਹਾ ਸੀ। ਉਹਨਾਂ ਨੇ ਸੰਸਾਰ ਦੇ ਲੋਕਾਂ ਨੂੰ ਇੱਕ ਚੈਲੰਜ ਭਰੀ ਵੰਗਾਰ ਕੀਤੀ ਹੈ, ਉਂਝ ਸਾਰੀ ਬਾਣੀ ਕ੍ਰਾਂਤੀਕਾਰੀ ਹੈ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ ਕਬੀਰ ਇਹ ਤਨ ਜਾਏਗਾ ਸਕੋ ਤਾਂ ਲਿਹੋ ਬਹੋਰ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਸੰਸਾਰ ਦੇ ਲੋਕੋ ਇਸ ਤਨ ਨੇ ਚਲੇ ਜਾਣਾ ਔਰ ਐਲਾਨੀਆਂ ਐਲਾਨ ਕਰਦੇ ਨੇ ਸਕੋ ਤਾਂ ਲਿਹੋ ਬਹੋਰ। ਕੋਈ ਹੈ ਮਾਈ ਦਾ ਲਾਲ ਜਿਹੜਾ ਇਸ ਤਨ ਨੂੰ ਰੱਖ ਲਵੇ। ਔਰ ਅੱਗੇ ਪਾਤਸ਼ਾਹ ਕਹਿੰਦੇ ਨੇ ਨਾਂਗੇ ਪਾਵੂ ਤੇ ਗਏ ਜਿਨ ਕੇ ਲੱਖ ਕਰੋਰ। ਬਾਬਾ ਕਬੀਰ ਕਹਿੰਦਾ ਤੇਰੇ ਤੋਂ ਪਹਿਲਾਂ ਪਤਾ ਨੀ ਕਿੰਨੇ ਕੁ ਲੱਖਾਂ ਕਰੋੜਾਂ ਆ ਕੇ ਚਲੇ ਗਏ ਔਰ ਲੱਭਦੇ ਹੀ ਨਹੀਂ ਇਤਿਹਾਸ ਵਿੱਚ ਕਿ ਕੌਣ ਆਇਆ ਤੇ ਕੌਣ ਚਲਾ ਗਿਆ। ਈਹਾਂ ਖਾਟ ਚਲੋ ਹਰ ਲਾਹਾ ਆਗੇ ਬੱਸਣ ਸੁਹੇਲਾ, ਇੱਥੇ ਲਾਹਾ ਖੱਟਣ ਵਾਸਤੇ ਆਏ। ਅੱਜ ਉਸ ਮਹਾਨ ਅਲਬੇਲੇ ਅਨੋਖੇ ਮਰਦ ਬਾਬਾ ਦੀਪ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਆਪਾਂ ਸਾਰੇ ਇਕੱਤਰ ਹੋਏ ਹੈ। ਵਿਸ਼ਵ ਦੇ ਲੋਕ ਉਸ ਮਹਾਬਲੀ ਪੁਰਖ ਦਾ ਪ੍ਰਕਾਸ਼ ਦਿਹਾੜਾ ਜਨਮ ਦਿਨ ਮਨਾ ਰਹੇ। ਭਾਈ ਗੁਰਦਾਸ ਕਹਿੰਦੇ ਨੇ ਗੁਰਮੁਖ ਜਨਮ ਸਵਾਰ। ਬਹੁਤ ਸੌਖੀ ਜੀ ਗੱਲ ਹੈ ਕਹਿਣਾ ਤੇ ਸੁਣਨਾ। ਕਦੇ ਗੁਰਮੁਖ ਦੀ ਅਵਸਥਾ ਨੂੰ ਵੇਖੀਏ, ਪਾਤਸ਼ਾਹ ਨੇ ਗੁਰਮੁਖ ਕਿਹਨੂੰ ਕਿਹਾ। ਔਰ ਕਦੇ ਸਵਾਲ ਖੜਾ ਕੀਤਾ ਸੀ ਧੰਨ ਗੁਰੂ ਅਰਜਨ ਸਾਹਿਬ ਦੇ ਚਰਨਾਂ ਵਿੱਚ ਗੁਰੂ ਕੇ ਸਿੱਖਾਂ ਨੇ ਕਿ ਭਾਈ ਗੁਰਦਾਸ ਨੇ ਰਾਜੇ ਜਨਕ ਨੂੰ ਵੱਡਾ ਭਗਤ ਕਿਉਂ ਲਿਖ ਦਿੱਤਾ ਹੈ? ਭਗਤ ਵੱਡਾ ਰਾਜਾ ਜਨਕ ਹੈ, ਵੱਡਾ ਕਿਉਂ ਹੈ? ਬਾਕੀ ਦੇ ਭਗਤ ਛੋਟੇ ਨੇ, ਰਾਜਾ ਜਨਕ ਵੱਡਾ ਕਿਉਂ ਕਹਿ ਦਿੱਤਾ? ਧੰਨ ਗੁਰੂ ਅਰਜਨ ਸਾਹਿਬ ਕਹਿਣ ਲੱਗੇ ਅਗਲੀ ਪੰਕਤੀ ਪੜੋ। ਗੁਰਮੁਖ ਮਾਇਆ ਵਿੱਚ ਉਦਾਸੀ, ਨਿਰਲੇਪ ਰਹਿਣ ਵਾਲੇ ਲੋਕ ਸਮ ਦੁੱਖ ਤੇ ਸੁੱਖਾਂ ਨੂੰ ਬਰਾਬਰ ਸਮਝਣ ਵਾਲੇ ਲੋਕ, ਸੋਨੇ ਤੇ ਮਿੱਟੀ ਨੂੰ ਬਰਾਬਰ ਸਮਝਣ ਵਾਲੇ ਲੋਕ, ਔਰ ਮਾਨ ਅਪਮਾਨ ਦੋ ਸਮਾਨੇ, ਮਸਤਕ ਡਾਰ ਗੁਰ ਪਾਗੇ, ਮਾਨ ਤੇ ਅਪਮਾਨ ਨੂੰ ਛੱਡ ਕੇ ਔਰ ਆਪਣਾ ਮਸਤਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਰੱਖਣ ਵਾਲੇ ਲੋਕ ਗੁਰਮੁਖਾਂ ਦੀ ਪਦਵੀ ਲੈਂਦੇ ਨੇ। ਭਾਈ ਗੁਰਦਾਸ ਕਹਿੰਦੇ ਨੇ ਗੁਰਮੁਖ ਜਨਮ ਸਵਾਰ, ਦਰਗਹ ਚੱਲੇ ਸੱਚੀ ਦਰਗਹ ਜਾਏ ਸੱਚਾ ਪਿੜ ਮੱਲਿਆ। ਅਸੀਂ ਤਾਂ ਭੋਗਾਂ ਦੇ ਉੱਤੇ ਕਹਿ ਦਿੰਦੇ ਹਾਂ, ਬੰਦਾ ਸ਼ਰਾਬੀ ਹੋਵੇ, ਕਬਾਬੀ ਹੋਵੇ, ਐਸ਼ੋ ਆਰਾਮ ਗਲਤਾਨ ਹੋਵੇ ਸੰਸਾਰ ਦੇ ਧੰਦਿਆਂ ਵਿੱਚ, ਔਰ ਮੇਰੇ ਵਰਗੇ ਕਹਿ ਦਿੰਦੇ ਨੇ ਗੁਰਮੁਖ ਜਨਮ ਸਵਾਰ ਦਰਗੇ ਚੱਲੇ। ਜੇ ਕਿਤੇ ਗੁਰਮੁਖ ਉੱਠ ਪਵੇ ਤੇ ਉਹ ਕਵੇ ਵੀ ਤੁਹਾਨੂੰ ਸੰਗ ਨਹੀਂ ਆਉਂਦੀ, ਮੈਂ ਤਾਂ ਗੁਰਮੁਖ ਦੀਆਂ ਲੀਹਾਂ ਤੇ ਕਦੇ ਤੁਰਿਆ ਹੀ ਨਹੀਂ, ਤੁਸੀਂ ਮੈਨੂੰ ਪੂਰਾ ਕਹਿ ਰਹੇ ਹੋ ਪਰ ਉੱਠਦਾ ਨਹੀਂ। ਇਹ ਉਹਨਾਂ ਲੋਕਾਂ ਤੇ, ਉਹਨਾਂ ਮਰਦਾਂ ਦੇ ਉੱਤੇ ਗੱਲ ਟੁੱਕਦੀ ਹੈ ਜਿਹਨਾਂ ਲੋਕਾਂ ਨੇ ਆਪਣੇ ਜੀਵਨ ਨੂੰ ਸਵਾਰਿਆ ਔਰ ਪਲ ਪਲ ਛਿਨ ਛਿਨ ਵਿੱਚ ਉਸ ਸਿਮਰਨ
ਮਾਲਕ ਦੇ ਵਿੱਚ ਲਿਬਲੀਨ ਹੋ ਕੇ ਆਪਣੀ ਜ਼ਿੰਦਗੀ ਦਾ ਸਫ਼ਰ ਕੀਤਾ। ਮੈਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਉਸ ਪਾਵਨ ਸਲੋਕ ਵੱਲ ਜਦੋਂ ਨਜ਼ਰ ਮਾਰਦਾ, ਮੇਰੇ ਗੁਰਦੇਵ ਨੇ ਧਰਤੀ ਵੱਲ ਤੱਕ ਕੇ ਕਿਹਾ ਕਿ ਧਰਤੀ ਏ ਤੇਰਾ ਬਦਲ ਕੀ ਹੈ, ਤੈਨੂੰ ਕੋਈ ਦੂਜਾ ਨਾਂ ਦੇਣਾ ਹੋਵੇ ਕਿਹੜਾ ਦੇਈਏ। ਮਹਾਰਾਜ ਨੇ ਕਹਿ ਦਿੱਤਾ ਧਰਤੀ ਏ ਤੂੰ ਮਾਤਾ ਹੈ ਔਰ ਮਾਤਾ ਮਹਾਨ ਹੁੰਦੀ ਹੈ। ਹਿੰਦੁਸਤਾਨ ਦੇ ਇੱਕ ਏਰੀਏ ਦੇ ਵਿੱਚ ਕੇਸਰ ਉੱਗਦਾ, ਬਹੁਤ ਸਾਰੀ ਥਾਂ ਹੈ ਜਿੱਥੇ ਕੇਸਰ ਦੀ ਖੇਤੀ ਨਹੀਂ ਹੁੰਦੀ। ਇਹ ਜੰਮੂ ਕਸ਼ਮੀਰ ਵਿੱਚ ਕੁਝ ਇਲਾਕਾ ਜਿੱਥੇ ਕੇਸਰ ਪੈਦਾ ਹੁੰਦਾ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਕੁਝ ਅਜਿਹੀਆਂ ਫਸਲਾਂ ਜਿਹੜੀਆਂ ਨਹੀਂ ਹੁੰਦੀਆਂ। ਔਰ ਇਹ ਧਰਤੀ ਹੈ ਔਰ ਮਾਤਾ ਨੂੰ ਧਰਤੀ ਕਿਹਾ ਗਿਆ, ਮਾਤਾ ਧਰਤ ਮਹੱਤ, ਇਹ ਧਰਤੀ ਹੈ। ਔਰ ਕਿਸੇ ਚੰਗੇ ਜੇ ਬੱਚੇ ਨੂੰ ਜਨਮ ਦੇਣਾ, ਚੰਗੇ ਗੁਣ ਹੁੰਦੇ ਚੰਗੀਆਂ ਨਾਰੀਆਂ ਦੇ, ਉਹਦੇ ਸੰਸਕਾਰ, ਅੱਜ ਉਸ ਮਾਤਾ ਜਿਉਣੀ ਦਾ ਨਾਂ ਵਰਲਡ ਦੇ ਲੋਕ ਲੈ ਰਹੇ ਨੇ। ਉਹ ਕੌਣ ਸੀ ਮਹਾਨ ਮਾਂ, ਉਹ ਕੌਣ ਸੀ ਬਾਪ, ਭਾਈ ਭਗਤਾ। 26 ਜਨਵਰੀ 1682 ਨੂੰ ਬਹੂਵਿੰਡ ਦੀ ਧਰਤੀ ਦੇ ਵਿੱਚ ਇੱਕ ਮਹਾਬਲੀ ਨੇ ਜਨਮ ਲਿਆ। ਮੈਂ ਕਦੇ ਕਦੇ ਸੋਚਦਾ, ਮੇਰੇ ਪਾਤਸ਼ਾਹ ਕਹਿੰਦੇ ਨੇ ਜੋ ਜਨਨੀ ਗਰਭ ਪਾਲਤੀ ਸੁੱਤ ਕੀ ਕਰ ਆਸਾ। ਬੀਬੀਆਂ ਭੈਣਾਂ ਧੀਆਂ ਬੈਠੀਆਂ, ਕੁਝ ਕਰਮਾਂ ਵਾਲੀ ਕੋਈ ਭੈਣ ਹੋਵੇਗੀ ਜਿਹੜੀ ਕਹੇਗੀ ਕਿ ਹੇ ਮਾਲਕ ਮੈਨੂੰ ਧੀ ਵੀ ਦੇ। ਬਹੁਤੀਆਂ ਦੀ ਆਸ ਹੁੰਦੀ ਹੈ, ਮੇਰੇ ਪਾਤਸ਼ਾਹ ਨੇ ਤੇ ਮੋਹਰ ਲਾ ਦਿੱਤੀ ਜੋ ਜਨਨੀ ਗਰਭ ਪਾਲਤੀ ਸੁੱਤ ਕੀ ਕਰ ਆਸਾ, ਵੀ ਪੁੱਤਰ ਹੋਵੇ। ਮਾਤਾ ਜਿਉਣੀ ਦੇ ਮਨ ਵਿੱਚ ਵੀ ਇੱਕ ਪੁੱਤਰ ਦੀ ਲਾਲਸਾ ਹੈ, ਉਹ ਧਰਮਣ ਹੈ, ਉਹ ਸਿਮਰਨ ਵਿੱਚ ਲੀਨ ਹੈ। ਅੱਜ ਅਸੀਂ ਕਹਿ ਦਿੰਦੇ ਹਾਂ ਨਿੱਕਾ ਜਿਹਾ ਬੱਚਾ ਹੈ ਔਰ ਇਹਦਾ ਤੇ ਦਿਮਾਗ ਕੰਪਿਊਟਰ ਹੈ, ਪਤਾ ਨਹੀਂ ਲੱਗਦਾ ਇਹ ਸਾਰਾ ਨੈੱਟ ਖੋਲ ਲੈਂਦਾ, ਇਹ ਮੋਬਾਈਲ ਨੂੰ ਇੱਧਰ ਉੱਧਰ ਕਰੀ ਫਿਰਦਾ। ਸਿਆਣਿਆਂ ਨੂੰ ਮੋਬਾਈਲ ਦਾ ਪਤਾ ਨਹੀਂ ਲੱਗਦਾ, ਪਰ ਬੱਚੇ ਕਿਉਂ ਕਰ ਜਾਂਦੇ ਨੇ? ਮੈਨੂੰ ਮੁਆਫ ਕਰਿਓ, ਮਾਤਾ ਨੇ ਸੰਸਕਾਰ ਆਪਣੇ ਗਰਭ ਦੇ ਵਿੱਚ ਉਸ ਬੱਚੇ ਨੂੰ ਦਿੱਤੇ ਨੇ, ਬੱਚੇ ਦਾ ਕੀ ਕਸੂਰ ਹੈ? ਔਰ ਜਦੋਂ ਮਾਂ ਮੋਬਾਈਲ ਲੈ ਕੇ, ਔਰ ਉਹਨਾਂ ਦਿਨਾਂ ਦੇ ਵਿੱਚ ਆਸ ਦੇ ਦਿਨਾਂ ਦੇ ਵਿੱਚ ਆਪ ਸਾਰਾ ਸਾਰਾ ਦਿਨ ਤੇ ਰਾਤ ਮੋਬਾਈਲ ਚਲਾਵੇਗੀ, ਗੰਦ ਵੇਖੇਗੀ, ਤੇ ਬੱਚੇ ਦੇ ਸੰਸਕਾਰ ਕੀ ਬਣਨਗੇ? ਮੈਂ ਕਈ ਵਾਰੀ ਅੱਗੇ ਪ੍ਰਮਾਣ ਦਿੱਤਾ, ਰਾਜਾ ਰੁਪਦੁੰਮਣ ਸਿੰਘ ਨਾਭੇ ਦਾ ਰਾਜਾ, ਨੌਜਵਾਨ ਬੱਚਾ 22 ਸਾਲ ਦਾ ਹੋਇਆ ਤੇ ਸਿਗਰਟ ਪੀਣ ਲੱਗ ਪਿਆ। ਬਾਬਾ ਅਤਰ ਸਿੰਘ ਹੋਰਾਂ ਦੇ ਕੋਲ ਜਾ ਕੇ ਨੇ ਕਿਹਾ ਜੀ ਅਰਦਾਸ ਕਰੋ ਮੇਰੇ ਪੁੱਤਰ ਦੀ ਮੌਤ ਹੋ ਜਾਵੇ। ਮਹਾਂਪੁਰਖ ਬਾਬਾ ਅਤਰ ਸਿੰਘ ਕਹਿਣ ਲੱਗੇ, ਨਹੀਂ ਇਹਦਾ ਕੋਈ ਕਸੂਰ ਨਹੀਂ, ਇਹ ਕਸੂਰ ਤੁਹਾਡਾ ਹੈ, ਚਲੋ ਉੱਥੇ ਜਿੱਥੇ ਇਸਦਾ ਜਨਮ ਹੋਇਆ। ਔਰ ਕੀ ਜਾ ਕੇ ਵੇਖਦੇ ਨੇ, ਇੱਕ ਦੀਵਾਰ ਦੇ ਉੱਤੇ ਇੱਕ ਤਸਵੀਰ ਲੱਗੀ ਹੈ, ਇੱਕ ਅੰਗਰੇਜ਼ ਅਫਸਰ ਲੱਤ ਤੇ ਲੱਤ ਚੜਾ ਕੇ ਬੈਠਾ ਹੋਇਆ ਸਿਗਰਟ ਪੀ ਰਿਹਾ ਸੀ। ਬਾਬਾ ਜੀ ਕਹਿਣ ਲੱਗੇ, ਉਹ ਰਾਜਾ ਤੇਰੀ ਪਤਨੀ ਦੇ ਸੰਸਕਾਰ ਬਣ ਗਏ, ਉੱਠਦੀ ਬਹਿੰਦੀ ਸੌਂਦੀ ਗਰਭ ਅਵਸਥਾ ਦੇ ਵਿੱਚ ਐਸ ਅਫਸਰ ਦੇ ਦਰਸ਼ਨ ਕਰਦੀ ਰਹੀ, ਔਰ ਇਸ ਕਰਕੇ ਇਸ ਬੱਚੇ ਦਾ ਕੋਈ ਕਸੂਰ ਨਹੀਂ। ਆਓ ਜਦੋਂ ਕਿਤੇ ਮਾਤਾ ਜਿਉਣੀ ਦੇ ਸੰਸਕਾਰਾਂ ਨੂੰ ਵੇਖੀਦਾ, ਉਹ ਅੱਠੇ ਪਹਿਰ ਬਿਰਤੀ ਵਿੱਚ ਇਕਾਗਰਤਾ ਹੈ, ਉਹ ਸੇਵਾ ਵਿੱਚ ਲੀਨ ਹੈ, ਉਹ ਸਿਮਰਨ ਵਿੱਚ ਲੀਨ ਹੈ। ਆਓ ਮਹਾਬਲੀ ਬਹੂਵਿੰਡ ਦੀ ਧਰਤੀ ਦੇ ਵਿੱਚ ਪੈਦਾ ਹੋਏ ਉਸ ਵਕਤ ਦੀਆਂ 4 ਲਾਈਨਾਂ ਸ਼ਾਇਰ ਨੇ ਇਉਂ ਬਿਆਨ ਕੀਤੀਆਂ ਨੇ। ਬਹੂਵਿੰਡ ਜ਼ਿਲ੍ਹਾ ਅੰਮ੍ਰਿਤ ਸਰ ਦੀ ਹੀ ਧਰਤ ਪਵਿੱਤਰ ਹੋਈ, ਮਾਂ ਜਿਉਣੀ ਦੀ ਕੁੱਖ ਨੇ ਵੰਡੀ ਦੁਨੀਆਂ ਨੂੰ ਖੁਸ਼ਬੋਈ। ਉਹ ਮਨ ਨੂੰ ਮੋਣੀ ਸੂਰਤ ਤੱਕ ਕੇ ਪਰੀਆਂ ਮੰਗਲ ਗਾਏ, ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਆਏ। ਬਹੂਵਿੰਡ ਜ਼ਿਲ੍ਹਾ ਅੰਮ੍ਰਿਤ ਸਰ ਦੀ ਧਰਤ ਪਵਿੱਤਰ ਹੋਈ, ਮਾਂ ਜਿਉਣੀ ਦੀ ਕੁੱਖ ਨੇ ਵੰਡੀ ਦੁਨੀਆਂ ਨੂੰ ਖੁਸ਼ਬੋਈ। ਮਨ ਨੂੰ ਮੋਣੀ ਸੂਰਤ ਤੱਕ ਕੇ ਪਰੀਆਂ ਮੰਗਲ ਗਾਏ, ਸਿੱਖ
ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਆਏ। 1682 ਦੀ ਜਾਂ 26 ਜਨਵਰੀ ਆਈ, ਮਾਝੇ ਦੇ ਸੈਂਟਰ ਵਿੱਚ ਪੈਦਾ ਹੋ ਗਈ ਜੋਤ ਲਾਹੀ। ਉਹ ਗੁਰੂ ਨਾਨਕ ਦੀਆਂ ਹੋਈਆਂ ਮੇਰਾ ਉਗੜੇ ਕਰਮ ਕਮਾਏ, ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਆਏ। ਚਾਰੇ ਪਾਸੇ ਚਾਨਣ ਹੋਇਆ ਹੋ ਗਈ ਸੀ ਰੁਸ਼ਨਾਈ, ਪਿਤਾ ਭਗਤੂ ਨੂੰ ਸਾਰੇ ਲੋਕੀ ਆ ਕੇ ਦੇਣ ਵਧਾਈ। ਉਹ ਰੂਪ ਨਿਰਾਲਾ ਤੱਕ ਕੇ ਅਰਸ਼ੋ, ਰੂਪ ਨਿਰਾਲਾ ਤੱਕ ਕੇ ਅਰਸ਼ੋ, ਦੋਤਿਆਂ ਫੁੱਲ ਬਰਸਾਏ, ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਆਏ। ਮਨ ਨੂੰ ਮੋਣਾ ਨੂਰੀ ਮੁਖੜਾ, ਨੈਣਾ ਦੇ ਵਿੱਚ ਮਸਤੀ, ਬਚਪਨ ਤੋਂ ਹੀ ਜਾਪੇ ਕੋਈ ਬਣੂ ਅਨੋਖੀ ਹਸਤੀ। ਉਹ ਭਰਵਾਂ ਜੁੱਸਾ ਬਾਜੂ ਗੁੰਦਵੇਂ, ਸਭ ਦੇ ਮਨ ਨੂੰ ਪਾਏ, ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਆਏ। ਤਾਈ ਆਖੇ ਵਿੱਚ ਤੇ ਵੇਖੇ ਅਜ ਤੱਕ ਭਾਵੇਂ ਬਾਲ ਹਜ਼ਾਰਾਂ, ਐ ਪਰੇ ਦੀਆਂ ਬੱਚਿਆਂ ਨਾਲੋਂ ਦਿਸਦੀਆਂ ਵੱਖ ਨੁਹਾਰਾਂ। ਉਹ ਭਗਤੀ ਦਾ ਏ ਵੱਖਰਾ ਚਾਨਣ, ਭਗਤੀ ਦਾ ਏ ਵੱਖਰਾ ਚਾਨਣ, ਮਸਤਕ ਉੱਤੇ ਛਾਏ, ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਆਏ। ਜਪਜੀ ਸਾਹਿਬ ਦੀ ਪੜ ਕੇ ਬਾਣੀ ਅੰਮ੍ਰਿਤ ਗਿਆ ਬਣਾਇਆ, ਪਿਤਾ ਭਗਤ ਸਿੰਘ ਗੁੜਤੀ ਦੇਣ ਲਈ ਬਾਲਕ ਦੇ ਮੁਖ ਪਾਇਆ। ਉਹ ਸਭ ਸੰਗਤਾਂ ਨੂੰ ਬਾਣੀ ਪੜਦਿਆਂ ਲੰਗਰ ਗਏ ਛਕਾਏ, ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਆਏ। ਭਗਤੀ ਤੇ ਸ਼ਕਤੀ ਦਾ ਚਿਹਰੇ ਪੈਂਦਾ ਹੈ ਝੁਲਕਾਰਾ, ਨੈਣਾ ਦੇ ਵਿੱਚ ਗੈਰੀ ਲਾਲੀ ਮੱਥੇ ਰੋਵ ਨਿਆਰਾ। ਉਹ ਗੈਰਤਮੰਦ ਵਰਿਆਮ ਸੂਰੇ ਦੀ ਤਾਬ ਨਾ ਚੱਲੀ ਜਾਏ, ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਆਏ। ਛੋਟੀ ਉਮਰੇ ਲਾਏ ਸਮਾਧੀ, ਬੋਲੇ ਤਾਂ ਮੁਖ ਕਿਰਦੇ, ਤੱਕ ਕੇ ਭੁੱਖਾਂ ਦੂਰ ਹੁੰਦੀਆਂ, ਠੰਡ ਪਵੇ ਹਰ ਹਿਰਦੇ। ਉਹ ਤਪ ਤੇਜ ਬਿਜਲੀ ਤੋਂ ਵੱਧ ਕੇ ਜਾਨ ਨਾ ਨੈਣ ਮਲਾਏ, ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਆਏ। ਬਾਣੀ ਪੜਦਿਆਂ ਜੀਵਨ ਗੁਜ਼ਰਿਆ, ਬਾਣੀ ਪੜਦਿਆਂ ਜੀਵਨ ਗੁਜ਼ਰਿਆ, ਸੁੰਦਰ ਚਮਕਿਆ ਚਿਹਰਾ, ਬਾਣ ਕਮਾਂਡਰ ਖੇਡਾਂ ਕਰਦਾ ਮਰਦਾਂ ਵਰਗਾ ਜੇਰਾ। ਉਹ ਗੁਰਮੁਖ ਨਹੀਂ ਹਰ ਕੋਈ ਜਿਸਨੇ, ਤਾਈਓ ਸੀਸ ਚੁਕਾਏ, ਸਿੱਖੀ ਦਾ ਬਣ ਦੀਪਕ ਸੋਹਣਾ ਬਾਬਾ ਦੀਪ ਸਿੰਘ ਆਏ। ਬਚਪਨ ਬੜਾ ਅਨੋਖਾ ਬਾਬਾ ਦੀਪ ਸਿੰਘ ਦਾ ਸੀ। ਭਾਈ ਭਗਤੇ ਨੇ ਆਖਿਆ ਮੇਰੇ ਪੁੱਤਰ ਦਾ ਨਾਮ ਦੀਪ ਹੈ, ਇਹ ਜਗੇਗਾ। ਮਨ ਵਿੱਚ ਭਾਵਨਾ ਹੈ ਮਾਤਾ ਪਿਤਾ ਦੀ, ਇਹ ਸਾਡਾ ਦੀਪ ਹੈ। ਅਨੋਖੇ ਰੰਗਾਂ ਦੀ ਪਿਰਤ ਨੂੰ ਸਾਂਭ ਕੇ ਬਾਬਾ ਦੀਪ ਸਿੰਘ ਉਮਰ ਵਿੱਚ ਜਵਾਨੀ ਦੇ ਆਉਣ ਲੱਗੇ ਤੇ ਗੁਰਮੁਖ ਪਰਿਵਾਰ ਨੇ ਆਖਿਆ ਚਲੋ ਆਨੰਦਪੁਰ ਸਾਹਿਬ ਚੱਲਦੇ, ਆਪਣੇ ਬੱਚਿਆਂ ਨੂੰ ਵੀ ਲੈ ਕੇ ਸੰਗਤ ਜਾਂਦੀ ਹੈ। ਔਰ ਦੀਪ ਮਾਪਿਆਂ ਦੇ ਨਾਲ ਆਨੰਦਾਂ ਦੀ ਪੁਰੀ ਦੇ ਵਿੱਚ ਆਇਆ, ਗੁਰਦੇਵ ਦੇ ਦਰਸ਼ਨ ਕਰਕੇ ਪ੍ਰਸੰਨਤਾ ਵਿੱਚ ਆ ਗਿਆ। ਦਰਸ਼ਨ ਦੇਖ ਦੋਖ ਨਸੇ, ਦੀਦ ਨੇ ਦੀਦਾਰ ਸਾਹਿਬ, ਕੱਛ ਨੀ ਇਸ ਕਾ ਮੋਲ, ਪਾਕ ਪਰਵਦਗਾਰ ਤੂੰ ਖੁਦ ਖਸਮ ਵੱਡਾ ਅਤੋਲ। ਗੁਰੂ ਕੇ ਸਿੱਖਾਂ ਨੂੰ ਜਦੋਂ ਆਣ ਕੇ ਨਤਮਸਤਕ ਹੁੰਦੇ ਨੇ ਗੁਰਦੁਆਰੇ, ਮਨ ਵਿੱਚ ਸ਼ਾਂਤ ਸ਼ਾਂਤੀ ਦਾ ਰਸ ਆਉਂਦਾ ਹੈ। ਇਸ ਆਨੰਦਾਂ ਦੀ ਪੁਰੀ ਦੇ ਵਿੱਚ ਆ ਕੇ ਨਿਹਾਲ ਹੋ ਗਿਆ ਦੀਪ,
आओ जरा तकिए एक चले कि कैसे खुशियां दा बनजारा आनंदा दी पुरी दे विच आके प्रसन्नता विच आ गया। तवज्जो दियो पहुविंद तो चलिया गुरसिख प्यारा, पहुविंद तो चलिया गुरसिख प्यारा, ओ पुजापुरी आनंद विच तरमी वन जारा, पुजापुरी आनंद विच तरमी वन जारा, ओ पहुविंद तो चलिया गुर सिख प्यारा, पहुविंद तो चलिया गुर सिख प्यारा, ओ पुजापुरी आनंद विच तरमी वन जारा, पुजापुरी आनंद विच तरमी वन जारा, शो चरण दशमेश दे शो चरण दशमेश दे तन खिड़ गया सारा, शो चरण दशमेश दे तन खिड़ गया सारा, उच्चा दिसिया जग तो सी गुरु द्वारा, उच्चा दिसिया जग तो सी गुरु द्वारा, ओ महिमा तक के गुरां दी सी अपरे पारा, महिमा तक के गुरां दी सी अपरे पारा, ओ तकिया सच्चे सिख जा सिख जा सिख जा, तकिया सच्चे सिख जा सच दा चलकारा, तकिया सच्चे सिख जा सच दा चलकारा, ओ दिल दे विच्चों भग तुरी सी प्रेम दितारा, दिल दे विच्चों भग तुरी सी प्रेम दितारा, टैके चरनी गुरां दे गुर सिख प्यारा, टैके चरनी गुरां दे गुर सिख प्यारा, ओ बख्शो अमृत दास नू बख्शो अमृत दास नू गुरु सिरजनहारा, बख्शो अमृत दास नू गुरु सिरजनहारा, ओ गुर सिखी दा मान ला गुर सिखी दा मान ला, मैं प्रेम हुलारा, गुर सिखी दा मान ला, मैं प्रेम हुलारा, ओ कच्चो कंचन कर देवे गुर प्यार से प्यारा, कच्चो कंचन कर देवे गुर पारस न्यारा, ओ गुरमुख सफला हो जावे परिवार हमारा, गुरमुख सफला हो जाए परिवार हमारा, ओ कच्चो कंचन कर देवे गुरु पारस न्यारा, कच्चो कंचन कर देवे गुरु पारस न्यारा, ओ गुरमुख सफला हो जाए परिवार हमारा, गुरमुख सफला हो जावे परिवार हमारा, लोयो होयो लाल नदर सतगुर जद तारे, पाहण माणक करे ज्ञान गुर कहो बीचारे, किसे जौरी दी अख ने जिमे हीरे दी परख कर ली हुंदी है, एक दिन
ਭਾਂਡਿਆਂ ਦੀ ਸੇਵਾ ਕਰ ਰਿਹਾ ਸੀ। ਭਾਈ ਦੀਪਾ ਮੇਰੇ ਪਾਤਸ਼ਾਹ ਨੇ ਆਣ ਕੇ ਮੋਢੇ ਤੋਂ ਫੜ ਕੇ ਆਖਿਆ, ਉਹ ਤੇਰਾ ਨਾਂ ਕੀ ਹੈ? ਕਹਿੰਦਾ ਜੀ ਮੇਰਾ ਨਾਂ ਦੀਪ ਹੈ। ਕਲਗੀ ਵਾਲੇ ਪਾਤਸ਼ਾਹ ਕਹਿਣ ਲੱਗੇ, ਜਗਦਾ ਕਿ ਬੁੱਝੈ? ਦੀਪ ਮੀਨਜ ਦੀਵਾ, ਅੱਖਾਂ ਵਿੱਚ ਨੀਰ ਭਰ ਆਇਆ। ਕਹਿਣ ਲੱਗਾ ਪਾਤਸ਼ਾਹ ਜੇ ਤੁਹਾਡੀ ਕਿਰਪਾ ਹੋ ਜਾਵੇ ਫਿਰ ਇਹ ਦੀਪ ਜਗ ਸਕਦਾ ਹੈ, ਜੇ ਤੁਹਾਡੀ ਨਜ਼ਰ ਹੋ ਜਾਵੇ ਫਿਰ ਇਹ ਦੀਪ ਜਗੇਗਾ। ਮਹਾਰਾਜ ਮੇਰੇ ਤੇ ਕਿਰਪਾ ਕਰੋ, ਮੈਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰ ਦਿਓ। ਗਲ ਵਿੱਚ ਪੱਲੂ ਪਾ ਕੇ ਪਰਿਵਾਰ ਮੰਗ ਕਰ ਰਿਹਾ ਸੀ, ਪਾਤਸ਼ਾਹ ਅੰਮ੍ਰਿਤ ਦੀ ਦਾਤ ਸਾਨੂੰ ਦਿਓ। ਖਾਲਸਾ ਜੀ ਅੱਜ ਅਸੀਂ ਕਿੱਥੇ ਖੜੇ ਹਾਂ? ਬੜਾ ਸਿੱਖੀ ਦਾ ਪ੍ਰਚਾਰ ਹੋ ਰਿਹਾ ਔਰ ਸਾਡੇ ਆਪਣੇ ਪਰਿਵਾਰ ਦੇ ਮੈਂਬਰ ਅੰਮ੍ਰਿਤ ਤੋਂ ਮੁਨਕਰ ਹੋਏ ਨੇ। ਅੰਮ੍ਰਿਤ ਛਕਣ ਦਾ ਕੀ ਫਾਇਦਾ? ਦਿਲ ਸਾਫ ਹੋਣਾ ਚਾਹੀਦਾ। ਬੜੀਆਂ ਮਿਸਾਲਾਂ ਸਿੱਖ ਪੇਸ਼ ਕਰਦਾ ਕਿ ਕਾਹਦੇ ਵਾਸਤੇ ਅੰਮ੍ਰਿਤ ਛਕਣਾ ਹੈ, ਬੜੀਆਂ ਗੱਲਾਂ ਕਰਦਾ। ਅਸੀਂ ਆਪਣੇ ਕਾਕਿਆਂ ਨੂੰ ਕਹਿੰਦੇ ਹਾਂ ਕਿ ਅੰਮ੍ਰਿਤ ਛਕੋ, ਕੇਸਾ ਧਾਰੀ ਹੋਵੋ। ਅੱਜ ਸਿੱਖੀ ਨੂੰ ਤਲਾਂਜਲੀ ਦੇ ਕੇ ਸਿੱਖ ਕੌਮ ਦੇ ਲੋਕ ਆ ਵੇਖੋ ਕਿੱਥੇ ਕਿੱਥੇ ਤੁਰੇ ਫਿਰਦੇ ਨੇ। ਰੋਜ਼ ਮੀਡੀਆ ਦੇ ਵਿੱਚ ਤੁਸੀਂ ਪੜ੍ਹ ਰਹੇ ਹੋ ਸਰਦਾਰਾਂ ਦੇ ਕਾਕੇ ਵੱਡੇ ਮਾਲਕ ਦਾ ਘਰ ਛੱਡ ਕੇ ਕਿੱਧਰ ਨੂੰ ਤੁਰੇ ਜਾ ਰਹੇ ਨੇ। ਔਰ ਇਹ ਇੱਕ ਤ੍ਰਾਸਦੀ ਹੈ, ਇੱਕ ਦੁਖਾਂਤ ਹੈ ਮੇਰੀ ਕੌਮ ਦਾ। ਮੰਗ ਕਰ ਰਿਹਾ ਸੀ ਕਿ ਮੈਨੂੰ ਅੰਮ੍ਰਿਤ ਦਿਓ। ਮੇਰੇ ਪਾਤਸ਼ਾਹ ਨੇ ਬਾਣੀ ਵਿੱਚ ਫਰਮਾਨ ਕੀਤਾ, ਸੁਰ ਨਰ ਮੁਨਜਨ ਅੰਮ੍ਰਿਤ ਖੋਜ ਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਆਪਣੇ ਹੱਥੀ ਦੀਪੇ ਨੂੰ ਅੰਮ੍ਰਿਤ ਕਲਗੀ ਵਾਲੇ ਪਾਤਸ਼ਾਹ ਛਕਾਰੇ ਨੇ ਔਰ ਦੀਪ ਸਿੰਘ ਨਾਉ ਰੱਖੇ। ਔਰ ਫਿਰ ਸ਼ਾਸਤਰ ਤੇ ਸ਼ਾਸਤਰ ਵਿਦਿਆ ਵਿੱਚ ਮਹਾਰਾਜ ਇਹਨੂੰ ਨਿਪੁੰਨ ਕਰ ਰਹੇ ਨੇ। ਘੋੜ ਸਵਾਰੀ ਸ਼ਸਤਰ ਵਿੱਚ ਨਿਪੁੰਨ, ਵਿਦਿਆ ਵਿੱਚ ਨਿਪੁੰਨ ਕਿਵੇਂ ਬਾਬਾ ਦੀਪ ਸਿੰਘ ਹੋ ਗਿਆ? ਆਓ ਜਰਾ ਚਾਤ ਮਾਰੀਏ। ਛਕ ਅੰਮ੍ਰਿਤ ਖੰਡੇ ਧਾਰਦਾ ਸੀ ਦੀਪ ਸਿੰਘ ਸਰਦਾਰ, ਭੌਰਾ ਬਣ ਕੇ ਸੱਚੇ ਗੁਰਾਂ ਦਾ, ਬਣ ਕੇ ਸੱਚੇ ਗੁਰਾਂ ਦਾ ਹੈ ਸੀ ਸਜ ਗਿਆ ਸੇਵਾਦਾਰ। ਕਲਗੀ ਧਰਦੇ ਇੱਕ ਇੱਕ ਸ਼ਬਦ ਨੂੰ, ਛਕ ਅੰਮ੍ਰਿਤ ਖੰਡੇ ਧਾਰਦਾ ਸੀ ਦੀਪ ਸਿੰਘ ਸਰਦਾਰ, ਪੌਰਾ ਬਣ ਗਿਆ ਸੱਚੇ ਗੁਰਾਂ ਦਾ, ਪੌਰਾ ਬਣ ਗਿਆ ਸੱਚੇ ਗੁਰਾਂ ਦਾ ਹੈ ਸੀ ਸਜ ਗਿਆ ਸੇਵਾਦਾਰ। ਕਲਗੀ ਧਰਦੇ ਇੱਕ ਸ਼ਬਦ ਨੂੰ, ਓ ਕਲਗੀ ਧਰਦੇ ਇੱਕ ਸ਼ਬਦ ਨੂੰ, ਜਿਸ ਨੇ ਦਿਲ ਵਿੱਚ ਰੱਖਿਆ ਤਾਰ, ਐਸੀ ਨਾਮ ਚ ਰੰਗੀ ਆਤਮਾ, ਐਸੀ ਨਾਮ ਚ ਰੰਗੀ ਆਤਮਾ ਜਾਂਦੀ ਚਰਨਾਂ ਤੋਂ ਬਲਹਾਰ, ਸੇਵਾ ਸਿਮਰਨ ਮਿੱਠਤ ਨਿਮਰਤਾ, ਸੇਵਾ ਸਿਮਰਨ ਮਿੱਠਤ ਨਿਮਰਤਾ ਵਿੱਚ ਹੋ ਕੇ ਸੀ ਸਰਸ਼ਾਰ, ਆਪਾ ਭੇਟਾ ਕਰਕੇ ਗੁਰਾਂ ਨੂੰ, ਆਪਾ ਭੇਟਾ ਕਰਕੇ ਗੁਰਾਂ ਤੋਂ ਸੋਭਾ ਪਾਵੇ ਗੁਰ ਦਰਬਾਰ, ਸੇਵਾ ਸਿਮਰਨ ਦੇ ਵਿੱਚ ਰੰਗਿਆ, ਆਓ ਸੇਵਾ ਸਿਮਰਨ ਦੇ ਵਿੱਚ ਰੰਗਿਆ, ਸੇਵਾ ਸਿਮਰਨ ਦੇ ਵਿੱਚ ਰੰਗਿਆ, ਤਨ ਮਨ ਰਿਹਾ ਗੁਰਾਂ ਤੋਂ ਵਾਰ, ਤੱਕ ਕੇ ਸੱਚੋ ਹੀ ਸੱਚ ਵਰਤਦਾ, ਤੱਕ ਕੇ ਸੱਚੋ ਹੀ ਸੱਚ ਵਰਤਦਾ, ਆ ਗਿਆ ਜੀਵਨ ਵਿੱਚ ਹੁਨਾਰ, ਰਸਨਾ ਉੱਤੇ ਵਸਦਾ ਨਾਮ ਹੈ, ਰਸਨਾ ਉੱਤੇ ਵਸਦਾ, ਰਸਨਾ ਉੱਤੇ ਵਸਦਾ ਨਾਮ ਹੈ, ਉੱਚਾ ਸੁੱਚਾ ਹੈ ਕਿਰਦਾਰ, ਮੱਥੇ ਜੱਤ ਦੀ ਲਾਲੀ ਡਲਕਦੀ, ਮੱਥੇ ਜੱਤ ਦੀ ਲਾਲੀ ਡਲਕਦੀ, ਰਿਆ ਜੋਬਨ ਠਾਠਾ ਮਾਰ, ਜੱਤ ਦੀ ਲਾਲੀ
ਕਾਲੀ ਡਲਕਦੀ ਰਿਆ ਜੋਬਣ ਠਾਠਾ ਮਾਰ ਉਹਦੇ ਅੰਗ ਅੰਗ ਦੇ ਵਿੱਚ ਵੀਰਤਾ ਉਹਦੇ ਅੰਗ ਅੰਗ ਦੇ ਵਿੱਚ ਵੀਰਤਾ ਅਤੇ ਨੈਣਾ ਵਿੱਚ ਖੁਮਾਰ ਬਣ ਗਿਆ ਸੰਤ ਸਿਪਾਹੀ ਦੇਸ਼ ਦਾ ਬਣ ਗਿਆ ਸੰਤ ਸਿਪਾਹੀ ਦੇਸ਼ ਦਾ ਅਣਖੀ ਧਰਮੀ ਜਥੇਦਾਰ ਪੂਰਾ ਵਿਦਿਆ ਵਿੱਚ ਪਰਬੀਨ ਹੈ ਪੂਰਾ ਵਿਦਿਆ ਵਿੱਚ ਪਰਬੀਨ ਹੈ ਮਹਾ ਵਿਵੇਕੀ ਬੁੱਧ ਵਿਚਾਰ ਸ਼ਸਤਰ ਵਿਦਿਆ ਵਿੱਚ ਨਿਪੁੰਨ ਹੈ ਸ਼ਸਤਰ ਵਿਦਿਆ ਵਿੱਚ ਨਿਪੁੰਨ ਹੈ ਤਨ ਤੇ ਸੋਂਦੇ ਪਏ ਹਥਿਆਰ ਲੈ ਕੇ ਸਿੱਖਿਆ ਗੁਰੂ ਦਸ਼ਮੇਸ਼ ਤੋਂ ਆ ਲੈ ਕੇ ਸਿੱਖਿਆ ਗੁਰੂ ਦਸ਼ਮੇਸ਼ ਤੋਂ ਲੈ ਕੇ ਸਿੱਖਿਆ ਗੁਰੂ ਦਸ਼ਮੇਸ਼ ਤੋਂ ਐਸਾ ਜੀਵਨ ਲਿਆ ਸ਼ਿੰਗਾਰ ਖਾਤਰ ਰੱਖਿਆ ਗਊ ਗਰੀਬ ਦੀ ਖਾਤਰ ਰੱਖਿਆ ਗਊ ਗਰੀਬ ਦੀ ਧਾਕੇ ਲਟਕ ਰਹੀ ਤਲਵਾਰ ਐਸਾ ਬਣ ਗਿਆ ਜੀਵਨ ਸਿੱਖ ਦਾ ਐਸਾ ਬਣ ਗਿਆ ਜੀਵਨ ਸਿੱਖ ਦਾ ਸਮਝਿਆ ਨਾਸਵੰਤ ਸੰਸਾਰ ਕਹਿੰਦਾ ਗੁਰੂ ਚਰਨਾਂ ਵਿੱਚ ਜ਼ਿੰਦਗੀ ਕਹਿੰਦਾ ਗੁਰ ਚਰਨਾਂ ਵਿੱਚ ਜ਼ਿੰਦਗੀ ਕਹਿੰਦਾ ਗੁਰ ਚਰਨਾਂ ਵਿੱਚ ਜ਼ਿੰਦਗੀ ਫਾਕੀ ਖੋਕਟ ਕਾਰ ਵਿਹਾਰ ਬੇਟਾ ਦਿਲ ਹੈ ਸੱਚੇ ਪਾਤਸ਼ਾਹ ਬੇਟਾ ਦਿਲ ਹੈ ਸੱਚੇ ਪਾਤਸ਼ਾਹ ਦੇਵੋ ਮਾਨਸ ਜਨਮ ਸਵਾਰ ਨਿਭਜੇ ਓੜਕ ਤੱਕ ਪ੍ਰੀਤ ਹੈ ਨਿਭਜੇ ਓੜਕ ਤੱਕ ਪ੍ਰੀਤ ਹੈ ਕਰਨੀ ਕਿਰਪਾ ਪਰਵਦਗਾਰ ਆਪਣੇ ਇਸ਼ਟ ਤੇ ਖਾਤਰ ਅਣਖ ਦੀ ਆਪਣੇ ਇਸ਼ਟ ਤੇ ਖਾਤਰ ਅਣਖ ਦੀ ਬਣ ਜਾ ਸੱਚਾ ਪੈਰਦਾਰ ਗੁਰਮੁਖ ਧਰਮ ਲਈ ਹੱਸ ਜ਼ਿੰਦਗੀ ਗੁਰਮੁਖ ਧਰਮ ਲਈ ਹੱਸ ਜ਼ਿੰਦਗੀ ਲੱਗ ਜੇ ਸਤਿਗੁਰ ਕਲਗੀ ਤਾਰ ਗੁਰਮੁਖ ਧਰਮ ਲਈ ਹੱਸ ਜ਼ਿੰਦਗੀ ਪੂਰੀ ਪਿਆਰੀ ਦੇ ਵਿੱਚ ਬਾਬਾ ਦੀਪ ਸਿੰਘ ਜੀ ਆ ਗਏ ਆਨੰਦਾਂ ਦੀ ਪੂਰੀ ਦੇ ਵਿੱਚ ਨਿੱਕੀਆਂ ਵੱਡੀਆਂ ਲੜਾਈਆਂ ਦੇ ਵਿੱਚ ਬੜਾ ਭਰਪੂਰ ਹਿੱਸਾ ਬਾਬਾ ਦੀਪ ਸਿੰਘ ਨੇ ਪਾਇਆ ਸੋਲਾਂ ਕੁ ਸਾਲ ਉਮਰ ਵਿੱਚ ਛੋਟੇ ਸਨ ਬਾਬਾ ਦੀਪ ਸਿੰਘ ਕਲਗੀਧਰ ਪਾਤਸ਼ਾਹ ਮਹਾਰਾਜ ਤੋਂ ਔਰ ਜਦੋਂ ਆਨੰਦਪੁਰ ਸਾਹਿਬ ਨੂੰ ਮਹਾਰਾਜ ਨੇ ਛੱਡਿਆ ਬੜੀ ਵਾਰੀ ਇਤਿਹਾਸ ਤੁਸਾਂ ਨੇ ਸਰਵਣ ਕੀਤਾ ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵੰਡਿਆ ਗਿਆ ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਭਾਈ ਜਵਾਹਰ ਸਿੰਘ ਗੁਰੂ ਸਾਹਿਬ ਦੇ ਮਹਿਲ ਮਾਤਾ ਸੁੰਦਰ ਕੌਰ ਔਰ ਮਾਤਾ ਜੀ ਦੇ ਨਾਲ ਭਾਈ ਮਨੀ ਸਿੰਘ ਬਾਬਾ ਦੀਪ ਸਿੰਘ ਇਹ ਦਿੱਲੀ ਵੱਲ ਨੂੰ ਰਵਾਨਾ ਹੋਏ ਅੱਗੇ ਕੀ ਹੋਇਆ ਆਓ ਇਤਿਹਾਸ ਦਾ ਪ੍ਰਕਰਨ ਅੱਗੇ ਲਿਜਾਈਏ ਔਰ ਜਦੋਂ ਸੱਚੇ ਪਾਤਸ਼ਾਹ ਮਹਾਰਾਜ ਚਮਕੌਰ ਦਾ ਜੰਗ ਲੜਕੇ ਮੁਕਤਸਰ ਦਾ ਜੰਗ ਲੜਕੇ ਸਾਬੋ ਕੀ ਤਲਵੰਡੀ ਆਏ ਤੇ ਉੱਥੇ ਬਾਬਾ ਦੀਪ ਸਿੰਘ ਭਾਈ ਮਨੀ ਸਿੰਘ ਸਮੇਤ ਆਏ ਜਿੱਥੇ ਮਹਾਰਾਜ ਨੂੰ ਮਾਤਾਵਾਂ ਨੇ ਪੁੱਛਿਆ ਸੀ ਕਿ ਸਾਡੇ ਸਾਹਿਬਜ਼ਾਦੇ ਕਿੱਥੇ ਨੇ ਤੇ ਸਤਿਗੁਰਾਂ ਨੇ ਆਖਿਆ ਸੀ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁੱਤ ਚਾਰ ਚਾਰ ਮੂਹੇ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ ਮੈਂ ਬੇਨਤੀ ਕਰਾਂ ਬਾਬਾ ਦੀਪ ਸਿੰਘ ਮੇਰੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਕੰਠੋਂ ਬਾਣੀ ਉਚਾਰਨ ਕੀਤੀ ਤੇ ਭਾਈ ਮਨੀ ਸਿੰਘ ਹੋਰੀ ਲਿਖਾਰੀ ਨੇ ਔਰ ਬਾਬਾ ਦੀਪ ਸਿੰਘ ਕਲਮਾ ਤੇ ਸਿਆਹੀ ਦੀ ਸੇਵਾ ਕਰੇ ਮੇਰੇ ਪਾਤਸ਼ਾਹ ਕਹਿੰਦੇ ਨੇ ਹਰ ਜਸ ਲਿਖੇ ਬੇਅੰਤ ਸੋ ਹੈ ਸੇ ਹੱਥਾ ਉਹ ਹਸ ਪ੍ਰਵਾਨ ਹੈ ਜਿਹੜੇ ਗੁਰੂ ਦਾ ਜਸ ਲਿਖਦੇ ਔਰ ਇੰਨੀ ਸੇਵਾ ਬਾਬਾ ਦੀਪ ਸਿੰਘ ਨਿਭਾ ਰਹੇ ਨੇ ਭਾਈ ਮਨੀ ਸਿੰਘ ਲਿਖ ਰਹੇ ਨੇ ਔਰ ਕੰਠੋਂ ਬਾਣੀ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਸਾਰੀ ਉਚਾਰਨ ਕੀਤੀ ਸਮਾਂ ਆ ਗਿਆ ਮੇਰੇ ਪਾਤਸ਼ਾਹ ਦੱਖਣ ਨਦੇੜ ਨੂੰ ਤਿਆਰੀ ਕਰਨ ਲੱਗੇ ਨੇ ਭਾਈ ਮਨੀ ਸਿੰਘ ਔਰ ਬਾਬਾ ਦੀਪ ਸਿੰਘ ਖੜ ਗਏ ਮੇਰੇ ਗੁਰਦੇਵ ਨੇ ਭਾਈ ਮਨੀ ਸਿੰਘ ਨੂੰ ਕਿਹਾ ਤੁਹਾਨੂੰ ਕੀ ਚਾਹੀਦਾ ਭਾਈ ਮਨੀ ਸਿੰਘ ਨੇ ਆਖਿਆ ਪਾਤਸ਼ਾਹ
ਸਿੱਖੀ ਤੋਂ ਦੂਰ ਨਾ ਕਰੀ, ਸਿੱਖੀ ਤੋਂ ਦੂਰ ਨਾ ਕਰੀ। ਕਲਗੀ ਵਾਲੇ ਪਾਤਸ਼ਾਹ ਕਹਿਣ ਲੱਗੇ, ਉਹ ਭਾਈ ਮਨੀ ਸਿਆ, ਤੇਰਾ ਬੰਧ ਬੰਧ ਵੀ ਕੱਟਿਆ ਜਾਵੇ, ਤੂੰ ਸਿੱਖੀ ਤੋਂ ਦੂਰ ਨਹੀਂ ਹੋਵੇਗਾ। ਮਹਾਰਾਜ ਕਹਿਣ ਲੱਗੇ, ਬਾਬਾ ਦੀਪ ਸਿਆ ਦੱਸ ਤੂੰ ਕੀ ਚਾਹੁੰਦੇ। ਕਹਿਣ ਲੱਗਾ, ਇੱਕ ਮੇਰੇ ਤੇ ਕਿਰਪਾ ਕਰਿਓ, ਮੈਂ ਬਚਨਾਂ ਦਾ ਬਲੀ ਹੋ। ਸੂਰ ਬੀਰ ਬਚਨ ਕੇ ਬਲੀ, ਕੌਲਾ ਬੱਪਰੀ ਸੰਤੀ ਸ਼ਲੀ। ਹੱਸ ਕੇ ਬਾਜਾਂ ਵਾਲੇ ਪਾਤਸ਼ਾਹ ਕਹਿਣ ਲੱਗੇ, ਪ੍ਰਵਾਨ ਹੈ, ਔਰ ਜਿਹੜਾ ਤੂੰ ਬਚਨ ਇੱਕ ਵਾਰੀ ਮੁੱਖ ਚੋਂ ਕੱਢੇਗਾ ਦੀਪ ਸਿਆ, ਉਹ ਪ੍ਰਵਾਨ ਚੜੇਗਾ, ਔਰ ਤੇਰੇ ਬਚਨ ਨੂੰ ਹੋਣੀ ਵੀ ਟਾਲ ਨਹੀਂ ਸਕੇਗੀ। ਇਹ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਬਚਨ ਕੀਤੇ। ਆਓ ਅੱਗੇ ਚੱਲੀਏ। ਮਹਾਰਾਜ ਤੁਰਨ ਵੇਲੇ ਕਹਿ ਰਹੇ ਸੀ ਕਿ ਭਾਈ ਮਨੀ ਸਿੰਘ ਜੀ, ਤੁਸੀਂ ਅੰਮ੍ਰਿਤਸਰ ਸਾਹਿਬ ਜਾਓ, ਔਰ ਬਾਬਾ ਦੀਪ ਸਿੰਘ ਸਾਬੋ ਕੀ ਤਲਵੰਡੀ ਵਿੱਚ ਸੇਵਾ ਕਰੇਗਾ, ਸਿਮਰਨ ਕਰੇਗਾ, ਸ਼ਸਤਰ ਵਿਦਿਆ ਸੰਗਤਾਂ ਨੂੰ ਸਿਖਾਵੇਗਾ। ਸਮਾਂ ਆ ਗਿਆ ਜਦੋਂ ਤੈਮੂਰ ਸ਼ਾਹ, ਉਹਦਾ ਜਿਸ ਜਹਾਨ ਖਾਂ ਸੈਨਾਪਤੀ ਹੈ, ਉਹਨੇ ਕਿਹਾ ਅੰਮ੍ਰਿਤਸਰ ਨੂੰ ਢਹਿ ਢੇਰੀ ਕਰ ਦਿਓ, ਸਰੋਵਰ ਪੂਰ ਦਿਓ, ਇਹ ਘਮਸਾਨ ਦਾ ਜੰਗ ਮਚਣ ਵਾਲਾ ਹੈ। ਭਾਈ ਭਾਗ ਸਿੰਘ ਬਾਬਾ ਦੀਪ ਸਿੰਘ ਦੇ ਕੋਲ ਆਇਆ ਮੰਜ਼ਲਾਂ ਨੂੰ ਤੈਅ ਕਰਕੇ। ਉਹਨੇ ਆਖਿਆ, ਬਾਬਾ ਅਹਿਮਦ ਸ਼ਾਹ ਬਦਾਲੀ ਦੇ ਲੋਕ ਆ ਗਏ ਨੇ, ਹਰਿਮੰਦਰ ਨੂੰ ਢਾਉਣ ਆ ਗਏ ਨੇ, ਔਰ ਤੁਸੀਂ ਇੱਥੇ ਬੈਠੇ ਹੋ। ਆਓ ਜਰਾ। ਜੋਸ਼ ਚੜ ਗਿਆ ਬਾਬਾ ਦੀਪ ਸਿੰਘ ਨੂੰ, ਉਹਨੇ ਰੱਖ ਦਿੱਤੀ ਕਲਮ, ਚੁੱਕ ਲਿਆ ਖੰਡਾ। ਉਹਨੇ ਆਖਿਆ, ਆਓ ਮੈਂ ਚੱਲਿਆ, ਜਿਹਨੇ ਚੱਲਣਾ ਅੰਮ੍ਰਿਤਸਰ ਨੂੰ, ਆ ਜਾਓ ਮੇਰੇ ਨਾਲ, ਸ਼ਮਾ ਦੇ ਪ੍ਰਵਾਨੇ ਹੋ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਕਹਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਜਨ ਕੋ ਦਾਓ। ਬਿਰਧ ਅਵਸਥਾ ਦੇ ਵਿੱਚ ਬ੍ਰਹਮ ਗਿਆਨੀ ਬਾਬਾ ਬੁੱਢਾ ਔਰ ਬਾਬਾ ਦੀਪ ਸਿੰਘ ਬਿਰਧ ਅਵਸਥਾ ਦੇ ਵਿੱਚ ਅੱਜ ਹਰਿਮੰਦਰ ਸਾਹਿਬ ਨੂੰ ਜਾਣ ਵਾਸਤੇ ਕਿਵੇਂ ਤਿਆਰੀ ਕਰ ਰਿਹਾ? ਤਵਜੋ ਦਿਓ। ਉਹ ਬੁੱਢਾ ਜਰਨੈਲ ਕੌਮ ਦਾ ਕਹੇ ਜੋਧਿਆਂ ਨੂੰ ਖੜਕੇ, ਸਾਡੀਆਂ ਤੇਗਾਂ ਪਰਖਣ ਆਇਆ ਸ਼ਾਇਦ ਬਦਾਲੀ ਚੜਕੇ। ਸ਼ੇਰਾਂ ਦੇ ਕੁਰਨਾ ਤੇ ਹੱਲਾ ਕੀਤਾ ਰਲ ਕੇ ਹਰਨਾ, ਇਹ ਜੀਵਨ ਦੀ ਲੀਕ ਆਖਰੀ ਪਾਰ ਹੋਵੇ ਜਨ ਮਰਨਾ। ਉਹ ਬੁੱਢਾ ਜਰਨੈਲ ਕੌਮ ਦਾ ਕਹੇ ਜੋਧਿਆਂ ਨੂੰ ਖੜਕੇ, ਸਾਡੀਆਂ ਤੇਗਾਂ ਪਰਖਣ ਆਇਆ ਸ਼ਾਇਦ ਬਦਾਲੀ ਚੜਕੇ। ਉਹ ਸ਼ੇਰਾਂ ਦੇ ਕੁਰਨਾ ਤੇ ਹੱਲਾ ਕੀਤਾ ਰਲ ਕੇ ਹਰਨਾ, ਇਹ ਜੀਵਨ ਦੀ ਲੀਕ ਆਖਰੀ ਪਾਰ ਹੋਵੇ ਜਨ ਮਰਨਾ। ਇਹ ਖੰਡੇ ਦੀ ਲੀਕ ਨ ਸਮਝੋ ਜੀਵਨ ਚੀਰੇ ਜਾਣੋ, ਸ਼ਮਾ ਬਲੀ ਪ੍ਰਵਾਨਿਓ ਮਚ ਕੇ ਮੌਤ ਸ਼ਹਾਦਤ ਮਾਣੋ। ਉਹ ਮਰਦ ਕਹਾਉਣਾ ਨਿੱਕੀ ਗੱਲ ਨੀ ਮੌਤ ਨੂੰ ਪੈਂਦਾ ਵਰਨਾ, ਮਰਦ ਕਹਾਉਣਾ ਨਿੱਕੀ ਗੱਲ ਨੀ ਮੌਤ ਨੂੰ ਪੈਂਦਾ ਵਰਨਾ, ਇਹ ਜੀਵਨ ਦੀ ਲੀਕ ਆਖਰੀ ਪਾਰ ਹੋਵੇ ਜਿਨ ਮਰਨਾ। ਇਸ ਤੋਂ ਪਿੱਛੇ ਸੁੱਖ ਦੀਆਂ ਸੇਜਾਂ ਅੱਗੇ ਕਸ਼ਟ ਕਨੇਰਾ, ਦੁੱਖ ਚਲੇ ਬਿਨ ਦੂਰ ਨੀ ਹੋਣਾ ਜਗ ਚੋਂ ਪਾਪ ਹਨੇਰਾ। ਉਹ ਕੋਈ ਗਿਲਾ ਨੀ ਹੁਣੇ ਹੀ ਮੁੜ ਜੋ ਉਸ ਥਾਂ ਜਿੰਨੇ ਡਰਨਾ, ਇਹ ਜੀਵਨ ਦੀ ਲੀਕ ਆਖਰੀ ਪਾਰ ਹੋਵੇ ਜਿਨ ਮਰਨਾ। ਆ ਲੀਕੋ ਇੱਧਰ ਮੌਜ ਬਹਾਰਾ, ਲੀਕੋ ਇੱਧਰ ਮੌਜ ਬਹਾਰਾ, ਉਧਰ ਹੋਣੀ ਨੱਚੇ, ਮੰਜ਼ਲ ਤੋੜ ਪੁਗਾ ਨਹੀਂ ਸਕਦੇ ਜੋ ਨਿਜ ਮਾਂ ਦੇ ਕੱਚੇ। ਉਹ ਬਦਲਾ ਰਾਮ ਰੌਣ ਤੋਂ ਲੈਣਾ ਪਵੇ ਸਮੁੰਦਰ ਤਰਨਾ, ਇਹ ਜੀਵਨ ਦੀ ਲੀਕ ਆਖਰੀ ਪਾਰ ਹੋਵੇ ਜਿਨ ਮਰਨਾ। ਉਹ ਦੁਸ਼ਮਣ ਸਾਥੋਂ ਬੇਸ਼ੱਕ ਮੌਤੇ ਸਾਨੂੰ ਉਸ ਦਾ ਡਰ ਨਹੀਂ, ਫੁੱਟ ਜਾਣ ਜੇ ਯਾਰ ਜਿਗਰ ਦੇ ਜਿੱਤ ਸਕੀ ਦੀ ਵਰਨੀ। ਉਹ ਸੋਹਣੀ ਦੇ ਮਟ ਵਾਂਗੁਰ ਮਾੜਾ ਅੱਧ ਚਨਾ ਵਿੱਚ ਖਰਨਾ, ਇਹ ਜੀਵਨ ਦੀ ਲੀਕ ਆਖਰੀ ਪਾਰ ਹੋਵੇ ਜਿਨ ਮਰਨਾ। ਮਰਦੇ ਨੇ ਪੈਸੇ ਦੇ ਬੇਲੀ ਜਿੱਤ ਮਰਨ ਵਿੱਚ ਹੁੰਦੀ, ਮੌਤ ਦੇ ਆਸ਼ਕ ਵਧਣ ਹਮੇਸ਼ਾ ਹਾਰ ਡਰਨ ਵਿੱਚ ਹੁੰਦੀ। ਆਓ ਮੇਰੇ ਕਹੇ ਹੁਣੇ ਨਾ ਤੁਰਿਓ ਜਨਮੋ ਮਿੱਠਾ ਕਰਨਾ, ਮੇਰੇ ਕਹੇ ਹੁਣੇ ਨਾ ਤੁਰਿਓ ਜਨਮੋ ਮਿੱਠਾ ਕਰਨਾ, ਇਹ ਜੀਵਨ ਦੀ ਲੀਕ ਆਖਰੀ ਪਾਰ ਹੋਵੇ ਜਿਨ ਮਰਨਾ। ਮੇਰਾ ਸਿਰ ਹੈ ਪੇਟ ਗੁਰਾਂ
ਜੱਟਾਂ ਦੀ ਤਲਵੈਰੀ ਦਾ ਮਾਰੂ ਰਣ ਜਿੱਤਾਂਗਾ ਨੀਚਾ ਮੇਰਾ ਨਾ ਦੁਸ਼ਮਣ ਤੂੰ ਹਾਰੂ ਓ ਸਿੰਘੋ ਖੂਨ ਨਦੀ ਦੀ ਤਰਕੇ ਜੁੜਨਾ ਪਊ ਗੁਰੂ ਕਰਨਾ ਇਹ ਜੀਵਨ ਦੀ ਲੀਕ ਆਖਰੀ ਪਾਰ ਹੋਵੇ ਜਿਨ ਮਰਨਾ ਆਪੇ ਪਿੱਛੋਂ ਹੋਰ ਆਉਣਗੇ ਜੋ ਸਤਿਗੁਰ ਦੇ ਪਿਆਰੇ ਸਾਡਾ ਫਰਜ਼ ਵਾਰ ਕੇ ਜਿੰਦੜੀ ਚੱਲੀਏ ਗੁਰੂ ਦੁਆਰੇ ਓ ਸਿੱਖਿਆ ਹੈ ਗੁਰੂ ਰਾਮਦਾਸ ਦੀ ਸੀਸ ਚੜਾਵਾ ਤਰਨਾ ਇਹ ਜੀਵਨ ਦੀ ਲੀਕ ਆਖਰੀ ਪਾਰ ਹੋਵੇ ਜਿਨ ਮਰਨਾ ਜਿਸਨੇ ਮੋਹ ਦੁਨੀਆਂ ਦਾ ਤਜਿਆ ਛੇਤੀ ਆਵੋ ਰਲਕੇ ਗੁਰੂ ਗੋਬਿੰਦ ਦੇ ਸ਼ੇਰ ਦੁਲਿਓ ਦੁਸ਼ਮਣ ਨੂੰ ਵੀ ਤੜਕੇ ਉਹ ਪੈਂਕੇ ਦਾ ਬਲਦੇਵ ਆਖਦਾ ਸੋਚਿਆ ਨਹੀਂ ਹੁਣ ਸਰਨਾ ਪੈਂਕੇ ਦਾ ਬਲਦੇਵ ਆਖਦਾ ਸੋਚਿਆ ਨਹੀਂ ਹੁਣ ਸਰਨਾ ਇਹ ਜੀਵਨ ਦੀ ਲੀਕ ਆਖਰੀ ਪਾਰ ਹੋਵੇ ਜਿਨ ਮਰਨਾ ਬਾਬੇ ਨੇ ਆਖਿਆ ਮੋਹੇ ਮਰਨੇ ਕਾ ਚਾਉ ਹੈ ਮਰੂ ਤਾਂ ਹਰ ਕੈ ਦੁਆਰ ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਰ ਇਹ ਧਰਮੀਆਂ ਦਾ ਜਥਾ ਤੁਰ ਪਿਆ ਮੰਜ਼ਿਲਾਂ ਨੂੰ ਤੈਅ ਕਰਕੇ ਸ੍ਰੀ ਤਰਨ ਤਾਰਨ ਸਾਹਿਬ ਪਹੁੰਚੇ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਦੇ ਚਰਨਾਂ ਵਿੱਚ ਝੁਕਾ ਕੇ ਸੀਸ ਅਰਦਾਸ ਕਰਦੇ ਨੇ ਪਾਤਸ਼ਾਹ ਬਲ ਬਖਸ਼ੀ ਮਹਾਰਾਜ ਉਹਨਾਂ ਚਿਰ ਮੈਂ ਸ਼ਹੀਦ ਨਾ ਹੋਵਾਂ ਜਿੰਨਾ ਚਿਰ ਤੇਰਾ ਹਰਿਮੰਦਰ ਆਜ਼ਾਦ ਨਾ ਕਰਾ ਲਵਾਂ ਗੁਰ ਕੀ ਨਿੰਦਾ ਸੁਣੇ ਨਾ ਕਾਨ ਕਿੱਡਾ ਜਜ਼ਬਾ ਸੀ ਸਾਡੇ ਪੁਰਖਿਆਂ ਵਿੱਚ 5000 ਮਾਲਵਾ ਤੇ ਮਾਝੇ ਦੇ ਲੋਕ ਇਕੱਠੇ ਹੋ ਕੇ ਸੂਰਮੇ ਆਏ ਮਾਵਾਂ ਨੇ ਆਪਣੇ ਪੁੱਤਰਾਂ ਨੂੰ ਤੋਰਿਆ ਹੁਣ ਬਾਬਾ ਦੀਪ ਸਿੰਘ ਨੇ ਇੱਕ ਲੀਕ ਖਿੱਚੀ ਕਿ ਖਾਲਸਾ ਜੀ ਇਹ ਲੀਕ ਉਹ ਪਾਰ ਕਰਿਓ ਜਿਨ੍ਹਾਂ ਨੇ ਉਸ ਮਹਿਬੂਬ ਦੇ ਦਰਸ਼ਨ ਕਰਨੇ ਨੇ ਔਰ ਜਿਨ੍ਹਾਂ ਨੇ ਵਾਪਸ ਜਾਣਾ ਚਲੇ ਜਾਓ ਔਰ ਆਓ ਸ਼ਮਾ ਦੇ ਪ੍ਰਵਾਨੇ ਸ਼ਮਾ ਤੋਂ ਮਰਨ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਸਤੇ ਤੁਰ ਪਏ ਗੋਲਵਰ ਦੇ ਮੈਦਾਨ ਦੇ ਵਿੱਚ ਜਹਾਨ ਖਾਂ ਸੈਨਾਪਤੀ ਤੈਮੂਰ ਸ਼ਾਹ ਦਾ ਹਾਥੀ ਦੇ ਉੱਤੇ ਚੜਿਆ ਆ ਰਿਹਾ ਇਧਰ ਸੂਰਮੇ ਨੇ ਭਾਈ ਬਲਵੰਤ ਸਿੰਘ ਦਿਆਲ ਸਿੰਘ ਬਾਬਾ ਨੌਦ ਸਿੰਘ ਰਾਮ ਸਿੰਘ ਇਹ ਸੂਰਬੀਰ ਬਹਾਦਰ ਵੱਧ ਵੱਧ ਕੇ ਵਾਰ ਕਰਦੇ ਨੇ ਔਰ ਬਾਬਾ ਦੀਪ ਸਿੰਘ ਲਗਭਗ 75 ਸਾਲ ਦੀ ਉਮਰ ਵਿੱਚ ਗੁਰਮੁਖ ਬੁੱਢੇ ਕਦੇ ਨਾਹੀਂ ਜਿਨ੍ਹਾਂ ਅੰਤਰ ਸੁਰਤ ਗਿਆਨ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਅੰਮ੍ਰਿਤ ਪਾਨ ਕੀਤਾ ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚ ਕੂਰ ਕੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ ਤੇਰੇ ਦਰਬਾਰ ਦਿਆਂ ਜੋੜਿਆਂ ਦੀ ਧੂੜੀ ਲੈ ਕੇ ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾਲਸਾ 5 ਘੁੱਟ ਬਾਟੇ ਵਿੱਚੋਂ ਪੀ ਕੇ ਤੇ ਪ੍ਰੇਮ ਵਾਲੇ ਉਹ ਮਸਤੇ ਹੋਏ ਹਾਥੀਆਂ ਨੂੰ ਢਾਵੇ ਤੇਰਾ ਖਾਲਸਾ ਉਹ ਪਵੇ ਜੇਕਰ ਲੋੜ ਕਿਤੇ ਨਿਸ਼ਾਨਾ ਅਜਮਾਵਣੇ ਦੀ ਫਿਰ ਹੱਸ ਹੱਸ ਛਾਤੀ ਮੂਰੇ ਡਾਵੇ ਤੇਰਾ ਖਾਲਸਾ ਤੇਗਾਂ ਤੇ ਤੇਗਾਂ ਕਿਵੇਂ ਵੱਜੀਆਂ ਲਹੂ ਡੋਲਮੀ ਲੜਾਈ ਗੋਲਵਰ ਦੇ ਮੈਦਾਨ ਦੇ ਵਿੱਚ ਖਾਲਸਿਆਂ ਦੀ ਅਤੇ ਤੁਰਕਾਂ ਦੀ ਕਿਵੇਂ ਹੋਈ ਆਓ ਜਰਾ ਉਸ ਵੱਲ ਚਾਤ ਮਾਰੀਏ ਕਮਿਸ਼ਨਰ ਗੁਰਦਿਆਲ ਸਿੰਘ ਢਿੱਲਵਾਂ ਵੀਰ ਸਿਕੰਦਰ ਸਿੰਘ ਗਾਜੀਵਾਲ ਗੁਰਪ੍ਰੀਤ ਕੋਮਲ ਇਉਂ ਬਿਆਨ ਕਰ ਰਹੇ ਨੇ ਰਣ ਤੇਗਾਂ ਨੱਚ ਪਈਆਂ ਮਲ ਕੇ ਸੁਰਖੀ ਲਾਉਦੀ ਗਾੜੀ ਕੁੰਡ ਪਰਾਂ ਵਗਾ ਮਾਰੇ ਫਿਰ ਗਈ ਕੱਖਾਂ ਵਿੱਚ ਚੰਗਿਆੜੀ ਜੋ ਆਸ਼ਕ ਹੂਰਾਂ ਦੇ ਰਣ ਵਿੱਚ ਵਧੇ ਅਲਾਹੂ ਗਾ ਕੇ ਸਿਰ ਲੱਥਾਂ ਸੂਰਮਿਆਂ ਤੇਗਾਂ ਵਾਈਆਂ ਮੌਤ ਪੁਲਾ ਕੇ ਰਣ ਤੇਗਾਂ ਨੱਚ ਪਈਆਂ ਮਲ ਕੇ ਸੁਰਖੀ ਲਾਉਦੀ ਗਾੜੀ ਕੁੰਡ ਪਰਾਂ ਵਗਾ ਮਾਰੇ ਫਿਰ ਗਈ ਕੱਖਾਂ ਵਿੱਚ ਚੰਗਿਆੜੀ ਜੋ ਆਸ਼ਕ ਹੂਰਾਂ ਦੇ ਰਣ ਵਿੱਚ ਵਧੇ ਅਲਾਹੂ ਗਾ ਕੇ ਸਿਰ ਲੱਥਾਂ ਸੂਰਮਿਆਂ ਤੇਗਾਂ ਵਾਈਆਂ ਮੌਤ ਪੁਲਾ ਕੇ ਮੁਗਲਾਂ ਦੇ ਪੁੱਤਰਾਂ ਨੇ ਪਹਿਲਾਂ ਰੋਕਿਆ ਅੱਗਾਂ ਵੱਜ ਕੇ ਜੋ ਦਿਸਿਆ ਸਿੰਘਾਂ ਨੂੰ ਉਸ ਨੂੰ ਲੈ ਗਈ ਹੋਣੀ ਸਦਕੇ ਤਰਥੱਲੀ ਮੱਚ ਗਈ
ਮਿੱਤਰ ਥੱਲੀ ਮੱਚ ਗਈ ਜਿਸ ਦਮ ਵਧਿਆ ਸ਼ੇਰ ਹਰ ਖਾ ਕੇ ਸਿਰ ਲੱਥਾਂ ਸੂਰਮਿਆਂ ਤੇ ਗਾਵਾਈਆਂ ਮੌਤ ਪੁਲਾ ਕੇ ਡਾਲਾਂ ਤੇ ਵੱਜ ਵੱਜ ਕੇ ਖੁੰਡੇ ਮੂੰਹ ਤੇ ਗਾਂਦੇ ਹੋਏ ਪਾਣੀ ਨੂੰ ਤਰਸ ਰਹੇ ਜ਼ਖਮੀ ਧਰਤੀ ਤੇ ਅਦਮ ਹੋਏ ਜੱਟਾਂ ਦੇ ਪੁੱਤਰਾਂ ਜੋ ਸੱਥਰ ਹਾੜੀ ਵਾਂਗ ਵਿਛਾ ਕੇ ਸੱਥਰ ਹਾੜੀ ਵਾਂਗ ਵਿਛਾ ਕੇ ਸਿਰ ਲੱਥਾਂ ਸੂਰਮਿਆਂ ਤੇ ਗਾਵਾਈਆਂ ਮੌਤ ਪੁਲਾ ਕੇ ਪਏ ਹਾਥੀ ਚੀਕ ਰਹੇ ਥਾਂ ਥਾਂ ਚੱਲਣ ਖੂਨ ਦੀਆਂ ਤਾਰਾਂ ਗਲ ਵਕੜੀ ਵਿੱਚ ਵੜ ਕੇ ਕਈਆਂ ਦੇ ਲਾਤੇ ਸਿਰ ਤਲਵਾਰਾਂ ਉਹਨਾਂ ਖੂਨ ਧਿਆਈਆਂ ਨੇ ਸੁੱਟੇ ਕਦਮ ਕਦਮ ਪਟਕਾ ਕੇ ਸਿਰ ਲੱਥਾਂ ਸੂਰਮਿਆਂ ਤੇ ਗਾਵਾਈਆਂ ਮੌਤ ਪੁਲਾ ਕੇ ਜੋ ਪਾਲੇ ਮਾਵਾਂ ਨੇ ਗੁਰਜਾਂ ਵਰਗੇ ਗਾਜੀ ਹੀਰੇ ਸਿੰਘਾਂ ਦੀਆਂ ਤੇਗਾਂ ਨੇ ਅਲਚੋਂ ਵਾਂਗ ਗਲੇਰੀ ਚੀਰੇ ਲੈ ਧੱਕ ਪੜਾਵੇ ਚੋਂ ਸੀਮੀ ਤੀਰਾਂ ਦੇ ਬਰਸਾ ਕੇ ਸੀਮੀ ਤੀਰਾਂ ਦੇ ਬਰਸਾ ਕੇ ਸਿਰ ਲੱਥਾਂ ਸੂਰਮਿਆਂ ਤੇ ਗਾਵਾਈਆਂ ਮੌਤ ਪੁਲਾ ਕੇ ਜਦ ਪਹਿਲੇ ਮੋਰਚੇ ਤੇ ਜਿੱਤ ਕੇ ਵੱਧ ਗਈ ਫੌਜ ਕਾਲੀ ਮੁਗਲਾਂ ਦੇ ਪੁੱਤਰਾਂ ਨੂੰ ਹਰ ਥਾਂ ਦਿੰਦੀ ਮੌਤ ਖਾਲੀ ਫਿਰ ਵੱਧ ਜਰਨੈਲਾਂ ਨੇ ਫਿਰ ਵੱਧ ਜਰਨੈਲਾਂ ਨੇ ਵੈਰੀ ਦਾ ਦਲ ਰੁਕ ਆ ਕੇ ਸਿਰ ਲੱਥਾਂ ਸੂਰਮਿਆਂ ਤੇ ਗਾਵਾਈਆਂ ਮੌਤ ਪੁਲਾ ਕੇ ਲਾ ਨਾਰੇ ਐਲੀ ਦੇ ਉਹ ਫੌਜੀ ਜਰਨਲ ਅੱਗੇ ਆਏ ਉਧਰ ਸਰਦਾਰਾਂ ਨੇ ਪਿਰ ਵਿੱਚ ਵੱਧ ਖੰਡੇ ਖੜਕਾਏ ਮੁੱਠਭੇੜ ਜਵਾਨਾਂ ਦਾ ਟੋਲੀ ਕੇ ਬੈਂਕੇ ਦੀ ਗਾ ਕੇ ਸਿਰ ਲੱਥਾਂ ਸੂਰਮਿਆਂ ਤੇ ਗਾਵਾਈਆਂ ਮੌਤ ਪੁਲਾ ਕੇ ਇੱਕ ਭੂਤਰਿਆ ਹੋਇਆ ਜਰਨੈਲ ਜ਼ਬਰਦਸਤ ਖਾਂ ਇਹ ਬਾਬੇ ਵੱਲ ਨੂੰ ਤੁਰਿਆ ਜਾ ਰਿਹਾ ਸਰਦਾਰ ਬਲਵੰਤ ਸਿੰਘ ਨੇ ਆਖਿਆ ਓਏ ਜ਼ਬਰਦਸਤ ਖਾਂ ਲੱਗਦਾ ਹੈ ਕਿ ਬੜਾ ਵੱਡਾ ਡਾਸੂਰਮ ਹੈ ਔਰ ਤੇਰੀ ਮਾਂ ਨੇ ਤੇਰਾ ਨਾਂ ਜ਼ਬਰਦਸਤ ਖਾਂ ਰੱਖਿਆ ਹੈ ਤੇ ਮੇਰਾ ਨਾਂ ਬਲਵੰਤ ਸਿੰਘ ਹੈ ਬਾਬੇ ਵੱਲ ਫਿਰ ਜਾਵੀ ਪਹਿਲਾਂ ਮੇਰੇ ਨਾਲ ਹਾਣ ਮਚਾ ਕੇ ਜਾਈ ਇਹ ਜ਼ਬਰਦਸਤ ਖਾਂ ਕ੍ਰੋਧ ਵਿੱਚ ਆ ਗਿਆ ਉਹਨੇ ਆਖਿਆ ਉਹ ਬਲਵੰਤ ਸਿਆਂ ਮੇਰੇ ਹੱਥ ਤੂੰ ਵੇਖੇ ਨਹੀਂ ਮੈਂ ਬੜਾ ਵੱਡਾ ਨਿਸ਼ਾਨ ਸੀ ਬਲਵੰਤ ਸਿੰਘ ਨੇ ਆਖਿਆ ਪਹਿਲਾਂ ਵਾਰ ਤੇਰੇ ਕੋਲੋਂ ਕਰਾਉਣਾ ਹੈ ਔਰ ਇੱਕ ਨਹੀਂ ਦੋ ਨਹੀਂ ਤਿੰਨ ਵਾਰ ਤੇਰੇ ਕੋਲੋਂ ਕਰਾਵਾਂਗਾ ਤੇ ਫਿਰ ਮੈਂ ਵਾਰ ਕਰਾਂਗਾ ਜ਼ਬਰਦਸਤ ਖਾਂ ਭੁੱਤਰ ਗਿਆ ਆਓ ਜਰਾ ਵੇਖੀਏ ਰਣ ਤੱਤੇ ਮੈਦਾਨ ਦੇ ਵਿੱਚ ਬਲਵੰਤ ਸਿੰਘ ਖਾਲਸਾ ਜ਼ਬਰਦਸਤ ਖਾਂ ਨੂੰ ਵੰਗਾਰ ਕਿਵੇਂ ਦੇ ਰਿਹਾ ਉਸ ਵਕਤ ਦਾ ਸੀਨ ਸ਼ਾਇਰ ਨੇ ਇਉਂ ਲਿਖਿਆ ਤੂੰ ਜ਼ਬਰਦਸਤ ਖਾਏ ਮੈਨੂੰ ਬਲਵੰਤ ਸਿੰਘ ਕਹਿੰਦੇ ਉਹ ਮਰਦ ਸਦਾਉਂਦੇ ਨਹੀਂ ਖਾਨਾ ਜੋ ਬਦਲਾ ਨਹੀਂ ਲੈਂਦੇ ਅੱਜ ਨੱਥ ਪਾ ਦਿਆਂਗਾ ਲਗਰਾਂ ਚਰਦਾ ਰਿਹਾ ਏ ਸਾਨਾ ਕਰ ਪਹਿਲਾਂ ਵਾਰ ਤੁਸੀਂ ਮਨ ਵਿੱਚ ਮਾਣ ਰਹੇ ਨਾ ਖਾਨਾ ਤੂੰ ਜ਼ਬਰਦਸਤ ਖਾਏ ਮੈਨੂੰ ਬਲਵੰਤ ਸਿੰਘ ਕਹਿੰਦੇ ਉਹ ਮਰਦ ਸਦਾਉਂਦੇ ਨਹੀਂ ਖਾਨਾ ਜੋ ਬਦਲਾ ਨਹੀਂ ਲੈਂਦੇ ਅੱਜ ਨੱਥ ਪਾ ਦਿਆਂਗਾ ਲਗਰਾਂ ਚਰਦਾ ਰਿਹਾ ਏ ਸਾਨਾ ਕਰ ਪਹਿਲਾਂ ਵਾਰ ਤੁਸੀਂ ਮਨ ਵਿੱਚ ਮਾਣ ਰਹੇ ਨਾ ਖਾਨਾ ਤੂੰ ਆਸ਼ਕ ਹੂਰਾਂ ਦਾ ਤੈਨੂੰ ਹੂਰਾਂ ਕੋਲ ਪਹੁੰਚਾਵਾਂ ਕੋਈ ਫਰਕ ਨਹੀਂ ਨਾਵਾਂ ਚ ਮਿਲ ਗਿਆ ਹਾਣ ਹਾਣ ਨੂੰ ਸਾਵਾਂ ਆ ਹਾਣ ਮਚਾ ਲਈਏ ਮਾਰੇ ਹਾਣ ਹਾਣ ਨੂੰ ਤਾਨਾ ਕਰ ਪਹਿਲਾਂ ਵਾਰ ਤੁਸੀਂ ਮਨ ਵਿੱਚ ਮਾਣ ਰਵੇ ਨਾ ਖਾਨਾ ਕਿਸਮਤ ਦੇ ਚੱਕਰ ਨੇ ਕਿਸਮਤ ਦੇ ਚੱਕਰ ਨੇ ਤੈਨੂੰ ਮੇਰੇ ਕੋਲ ਪਹੁੰਚਾਇਆ ਅਨਜਲ ਹੀ ਬੰਦੇ ਨੂੰ ਇੱਕ ਤੋਂ ਦੂਜੀ ਜਗ੍ਹਾ ਲਿਆਇਆ ਰਾਤ ਤੇਰੇ ਉਡੀਕੀ ਦੇ ਮਾਂ ਦੇ ਚੰਨ ਪਿਓ ਦੇ ਪੰਨਾ ਕਰ ਪਹਿਲਾਂ ਵਾਰ ਤੁਸੀਂ
मन विच मान रहे ना खाना आपण विच कुछ पईए एवें दुनिया ना मरवाईए गल आपन बेड़ लईए सिद्धे असली गल ते आईए जे मरना धर्म लई मरनो करना क्यों बहाना कर पहला वार तू ही मन विच मान रहे ना खाना बाबे नू फेर मिली बाबे नू फेर मिली पहला हाथ मड़ा जा मैनू अरशा वल वेख जरा पूरा वेट कर दिया तैनू गल छड के जीवन दी आ जा गाइए मौत रन्ना कर पहला वार तू ही मन विच मान रहे ना खाना दरवाजे अल्लाह दे तगमा चमक रियाई तेरा सिर तेरा लाउन लई चक्कर चमक रियाई मेरा दुनिया दे वेख दिया मोटा ला दिया गा पलवाना कर पहला वार तू ही मन विच मान रहे ना खाना उम्मत अल्लाह दी मैं हां कलगी तरदा जाया आरी जाला लईए मौका हाथ सवपी आया ओ शमा तो डरदा नहीं हुंदा जो असली परवाना कर पहला वार तू ही मन विच मान रहे ना खाना आहान मचा लईए दुनिया कोल दुआ दा वेखे गल आपन बेड़ लईए लाइए जिस्म वतन दे लेखे फौजी जरनैल है तू तुरियो बन जित दा गन्ना कर पहला वार तू ही मन विच मान रहे ना खाना कौम तो बड़ी छोटी जी है पर जदों कुर्बानियां वल जाइए एक दिन दे बच्चे तो लैके 90-90 साल दे बजुर्ग ने कुर्बानियां दित्तियां दुनिया एक मंसूर ते माण कर दी ओ इत्थे पंथ मंसूरां दा पलदा है साडे बच्चे भी खल लुहा सकदे बेशक मान तबरेज दी खल दा है सिंह पिछों दशमेश दा सिंह बनदा पहला सीस नजराने विच कल दा है साडे वड्डे मुर्शिद ने फरमान कीता सी जो तो प्रेम खेलन का चाओ जे तेनू चा है ना प्रेम चखण दा ते कंडीशन शर्त ला दित्ती सिर धर तली गली फेरी आओ जे प्रेम खेडन दा चा ते तली उत्ते सिर रख के आ मैं बेनती कर रहे हैं खालसा प्रगट्यो परमात्म की मौज ये कोई ऐरा गैरा थोड़ो है एक बारी भाई आलम सिंह कलगी वाले पातशाह नूं कहण लगा पातशाह चित करदा कि शेर दा शिकार करां महाराज कहिंदे तलवार दईए कहण लगा जी काहदे वास्ते जंगल विच चले गए मैं पढ़ रहा सी प्रकरण महाराज कहिंदे तलवार लै कहण लगा नहीं तुसी आपे ते कहिंदे हो कि निहत्थे उत्ते वार नहीं करना शेर दे कोल किहड़ा हथियार है वह भी उदां ही है ना देखो ऐसी नजर मालिक दी थापड़ा दे के तोरिया इन्हे चबाड़ा चीर के रख दिता बड़ा निशान ची सिपाही आलम सिंह मेरी कौम विच बहादुर लोग बड़े ने जे किते इहदे विच गदार ना होवन रोया रुख कुहाड़े विच वेख दस्ता टक जड़ां ते लाया तां अपने ने फिर एक कौम नूं कोई मार नहीं सकदा बुक्कल दे सप हमेशा ही इहनूं नीवा कर जांदे ने मैं बहादुरां दी दास्तान कह रहा सी बलवंत सिंह ने आख्या होए जबरदस्त खां पहला वार कर विद्वान कहिंदे ने तीन वार कीते ते बचा होया
ਬਾਬੇ ਬਲਵੰਤ ਸਿੰਘ ਨੇ ਆਖਿਆ ਲੈ ਹੁਣ ਮੇਰਾ ਵਾਰ ਆਇਆ। ਉਂਗਲੀ ਤੇ ਚਾੜ ਕੇ ਚੱਕਰ ਦਮਾਲੇ ਤੋਂ ਲਾ ਕੇ ਐਸਾ ਚੱਕਰ ਚਲਾਇਆ ਜਿਵੇਂ ਭੁੱਖਾ ਬਾਜ ਕੂੰਜ ਉੱਤੇ ਪੈਂਦਾ ਇਹਦਾ ਸਿਰ ਕਲਮ ਕਰ ਦਿੱਤਾ। ਉਧਰ ਹਾਥੀ ਉੱਤੇ ਜਹਾਨ ਖਾਂ ਚੜਿਆ ਔਰ ਭਾਈ ਦਿਆਲ ਸਿੰਘ ਛਾਲ ਮਾਰ ਕੇ ਹਾਥੀ ਤੇ ਚੜ ਗਿਆ ਔਰ ਉਸ ਜਹਾਨ ਖਾਂ ਨੂੰ ਸਦਾ ਵਾਸਤੇ ਦੁਨੀਆਂ ਤੋਂ ਦੂਰ ਕਰ ਦਿੱਤਾ। ਇਧਰਲੇ ਪਾਸੇ ਰੁਸਤਮ ਖਾਂ ਜ਼ਬਰਦਸਤ ਖਾਂ ਦਾ ਭਰਾ ਜੈਸੇ ਰਣ ਮੇ ਸਖਾ ਭਰਾਤ ਰਣ ਦੇਖ ਸੂਰੇ ਚਿੱਤ ਉਲਾਸ ਕਹਿੰਦੇ ਨੇ ਜਦੋਂ ਸਿਰ ਧੜ ਦੀ ਬਾਜੀ ਲੱਗੀ ਹੋਵੇ ਤੇ ਬਹਾਦਰਾਂ ਨੂੰ ਚਾ ਚੜ੍ਹਦੇ। ਜ਼ਬਰਦਸਤ ਖਾਂ ਮਾਰਿਆ ਗਿਆ ਰੁਸਤਮ ਖਾਂ ਨੂੰ ਗੁੱਸਾ ਆਇਆ ਉਹਨੇ ਆਖਿਆ ਉਹ ਬਲਵੰਤ ਸਿਆਂ ਦੂਰੋਂ ਦੂਰੋਂ ਚੱਕਰ ਚਲਾ ਕੇ ਮਾਰਦਾ ਆ ਜਰਾ ਦੋ ਹੱਥ ਕਰ ਲਈਏ। ਘੋੜਿਆਂ ਤੋਂ ਥੱਲੇ ਆਏ ਦੋਨੋਂ ਜਵਾਨ ਲੋਹੜੇ ਦੀ ਤੇਗ ਬਾਈ ਔਰ ਐਸਾ ਹੋ ਗਿਆ ਕਿ ਸਾਂਝੇ ਵਾਰਾਂ ਦੇ ਨਾਲ ਬਲਵੰਤ ਸਿੰਘ ਅਤੇ ਰੁਸਤਮ ਖਾਂ ਦੇ ਸਿਰ ਕਲਮ ਹੋ ਗਏ। ਉਧਰ ਜਮਾਲ ਖਾਂ ਵੱਡਾ ਜਰਨੈਲ ਬਾਬੇ ਦੇ ਸਾਹਮਣੇ ਆਇਆ ਬਾਬਾ ਦੀਪ ਸਿੰਘ ਅੱਖਾਂ ਵਿੱਚ ਖੂਨ ਆ ਗਿਆ ਉਹਦੇ ਬੁੱਢੇ ਬਾਬੇ ਦੇ ਡੋਲੇ ਫੜ ਕੇ ਉਹਨੇ ਆਖਿਆ ਉਹ ਜਮਾਲ ਖਾਂ ਵਾਰ ਪਹਿਲਾਂ ਤੇਰੇ ਤੋਂ ਕਰਾਉਣਾ ਜਵਾਨੀ ਵਿੱਚ ਆਇਆ ਹੋਇਆ ਬਾਬਾ ਬਾਬਾ ਦੀਪ ਸਿੰਘ ਜਮਾਲ ਖਾਂ ਨੂੰ ਚੈਲੰਜ ਭਰੀ ਵੰਗਾਰ ਇਉਂ ਕਰਨ ਲੱਗਾ। ਸੱਚਾ ਪਹਿਰੇਦਾਰ ਕੌਮ ਦਾ ਵਧੀਆ ਨਾਰੇ ਲਾ ਕੇ ਮਾਨੋ ਕਾਲ ਕੂਕਦਾ ਆਇਆ ਹੈ ਕੋਈ ਭੇਸ ਵਟਾ ਕੇ ਮਰਦ ਮੈਦਾਨ ਚ ਹੋਸ਼ ਨਾ ਲੜਦੇ ਉੱਚਾ ਰੱਖ ਨਿਸ਼ਾਨਾ ਦਿਲ ਵਿੱਚ ਰੇ ਅਰਮਾਨ ਨਾ ਮੁੜ ਕੇ ਵਾਰ ਚਲਾ ਲੈ ਖਾਨਾ। ਓ ਸੱਚਾ ਪਹਿਰੇਦਾਰ ਕੌਮ ਦਾ ਵਧੀਆ ਨਾਰੇ ਲਾ ਕੇ ਮਾਨੋ ਕਾਲ ਕੂਕਦਾ ਆਇਆ ਹੈ ਕੋਈ ਭੇਸ ਵਟਾ ਕੇ ਮਰਦ ਮੈਦਾਨ ਚ ਹੋਸ਼ ਨਾ ਲੜਦੇ ਉੱਚਾ ਰੱਖ ਨਿਸ਼ਾਨਾ ਦਿਲ ਵਿੱਚ ਰੇ ਅਰਮਾਨ ਨਾ ਮੁੜ ਕੇ ਵਾਰ ਚਲਾ ਲੈ ਖਾਨਾ। ਓ ਤੁਸੀਂ ਤਾਂ ਧਰਮ ਮਟਾਉਣਾ ਚਾਹੋ ਅਸੀਂ ਹਾਂ ਰਾਖੀ ਕਰਨੀ ਧਰਮ ਅਤੇ ਮਜ਼ਲੂਮ ਦੀ ਖਾਤਰ ਸਖਤੀ ਪੈਂਦੀ ਜਰਨੀ। ਓ ਸੈਣੇ ਜਬਰ ਸਦਾ ਨੀ ਲੋਕਾਂ ਹੱਕ ਲੈਣੇ ਇਨਸਾਨਾ ਸੈਣੇ ਜਬਰ ਸਦਾ ਨੀ ਲੋਕਾਂ ਹੱਕ ਲੈਣੇ ਇਨਸਾਨਾ ਦਿਲ ਵਿੱਚ ਰੇ ਅਰਮਾਨ ਨਾ ਮੁੜ ਕੇ ਵਾਰ ਚਲਾ ਲੈ ਖਾਨਾ। ਓ ਸਿੱਖੀ ਦੇ ਕਾਲਜ ਲਈ ਸਿੰਘਾਂ ਧਾਰ ਖੰਡੇ ਤੇ ਨੱਚਣਾ ਧਰਮ ਚਨਾ ਨੂੰ ਤਰਨਾ ਸਿੱਖਿਆ ਬੈਠ ਲਵਾਂ ਤੇ ਮੱਚਣਾ। ਓ ਸ਼ਮਾ ਵੇਖ ਜੋ ਪਿੱਛੇ ਮੁੜ ਜੇ ਓ ਕਦਾ ਪਰਵਾਨਾ ਦਿਲ ਵਿੱਚ ਰੇ ਅਰਮਾਨ ਨਾ ਮੁੜ ਕੇ ਵਾਰ ਚਲਾ ਲੈ ਖਾਨਾ। ਓ ਰਣ ਵਿੱਚ ਕਿਸੇ ਦਾ ਚੁੱਕਿਆ ਆਇਆ ਰਣ ਵਿੱਚ ਕਿਸੇ ਦਾ ਚੁੱਕਿਆ ਆਇਆ ਚਾਹਵਾਨ ਬਣ ਜਿੱਤਦਾ ਆਤੁਰ ਹਾਰ ਗਲੇ ਵਿੱਚ ਪਾ ਦਿਆ ਮੁੱਕੇ ਪਵਾੜਾ ਨਿੱਤਦਾ। ਓ ਪਾਸੇ ਖੜਕਿਓ ਤੱਕੇ ਤਮਾਸ਼ਾ ਓ ਫੌਜੀ ਕਪਤਾਨਾ ਪਾਸੇ ਖੜਕਿਓ ਤੱਕੇ ਤਮਾਸ਼ਾ ਓ ਫੌਜੀ ਕਪਤਾਨਾ ਦਿਲ ਵਿੱਚ ਰੇ ਅਰਮਾਨ ਨਾ ਮੁੜ ਕੇ ਬਾਹਰ ਚਲਾ ਲੈ ਖਾਨਾ। ਓ ਤੋਰਿਆ ਥਾਪ ਦਲਾਂ ਦਾ ਆਗੂ ਤੈਨੂੰ ਸ਼ਾਇਬ ਦਲੀ ਚਾਹੋ ਮਕਾਉਣੀ ਸਿੱਖ ਧਰਮ ਚੋਂ ਸਿੱਖ ਬਾਗ ਦੀ ਡਾਲੀ। ਦੇਸ਼ ਤੇ ਰਾਖੇ ਹਾਰ ਖੜੇ ਨੇ ਫੜ ਹੱਥੀ ਕਿਰਪਾਨਾ ਦਿਲ ਵਿੱਚ ਰੇ ਅਰਮਾਨ ਨਾ ਮੁੜ ਕੇ ਬਾਹਰ ਚਲਾ ਲੈ ਖਾਨਾ। ਓ ਨਹੀਂ ਪਾਜੀ ਓ ਰਣ ਵਿੱਚ ਜਿੱਤਦੇ ਜੋ ਲਾਲਚ ਦੇ ਹੰਮੀ ਅਣਖੀ ਮੌਤ ਨੂੰ ਸਮਝਣ ਗੋਲੀ ਚੱਲਦੇ ਨਹੀਂ ਕਲਮੀ। ਓ ਸੰਤ ਸਿਪਾਹੀ ਗੋਬਿੰਦ ਸਿੰਘ ਦੇ ਜਾਨਣ ਨਾ ਕਬਰਾਨਾ ਦਿਲ ਵਿੱਚ ਰੇ ਅਰਮਾਨ ਨਾ ਮੁੜ ਕੇ ਬਾਹਰ ਚਲਾ ਲੈ ਖਾਨਾ।
ਜ਼ਿੰਦਗੀ ਨੂੰ ਕਾਇਮ ਰੱਖਦੇ ਦਾਨ ਨੇ ਦਾਨੀਆਂ ਦੀ। ਕਿਸੇ ਆਖਿਆ ਕੌਮਾਂ ਨੂੰ ਕਾਇਮ ਰੱਖਣ ਉੱਚੇ ਕਥੇ ਗਿਆਨ ਗਿਆਨੀਆਂ ਦੇ, ਉਹ ਕਿਸੇ ਤੇਗ ਤਲਵਾਰ ਨੂੰ ਮੁੱਖ ਦੱਸਿਆ ਦੱਸੇ ਫਲਸਫੇ ਕਿਸੇ ਰੂਹਾਨੀਆਂ ਦੇ। ਭਾਵੇਂ ਸਾਰੀਆਂ ਗੱਲਾਂ ਹੀ ਚੰਗੀਆਂ ਨੇ, ਚੰਗੇ ਗੁਣ ਤੇ ਚੰਗੀਆਂ ਨਿਸ਼ਾਨੀਆਂ ਨੇ, ਇਹ ਪਰ ਤੱਤ ਸਿਆਣਿਆਂ ਕੱਢ ਦਿੱਤਾ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ। ਕੁਰਬਾਨੀ ਦੇ ਨਾਲ ਕੌਮ ਜਿਉਂਦੀ। ਜੇ ਕੌਮ ਦੇ ਵਿੱਚੋਂ ਅਣਖ ਗੈਰ ਸਭ ਕੁਝ ਮੁੱਕ ਜਾਵੇ, ਮਾਫ ਕਰਿਓ ਭਾਵੇਂ ਚੰਦ ਉੱਤੇ ਕੋਠੀ ਬਣਾ ਲਿਓ, ਜੇ ਅਣਖ ਗੈਰ ਪੱਲੇ ਸਿੱਖੀ ਨਾ ਰਹੀ ਫਿਰ ਸਾਡਾ ਸਭ ਕੁਝ ਬਰਬਾਦ ਹੈ। ਜਿਹੜੀਆਂ ਕੌਮਾਂ ਨੂੰ ਮਰਨ ਦਾ ਢੰਗ ਆਇਆ ਉਹ ਕਿਸੇ ਦੇ ਮਾਰਿਆਂ ਮਰਦੀਆਂ ਨਹੀਂ। ਜਿਹੜੀਆਂ ਕੌਮਾਂ ਵਿੱਚ ਨਹੀਂ ਗਦਾਰ ਹੁੰਦੇ ਉਹ ਕੌਮਾਂ ਤਾਂ ਕਿਸੇ ਤੋਂ ਹਰਦੀਆਂ ਨਹੀਂ। ਖਾਤਰ ਦੇਸ਼ ਦੀ ਜੋ ਮੈਦਾਨ ਆਇਆ ਤੰਗਾਂ ਰੱਖੀਆਂ ਉਸਨੇ ਕਰਦੀਆਂ ਨਹੀਂ। ਜਿਹੜੀਆਂ ਕੌਮਾਂ ਨੇ ਤੇਗਾਂ ਨਾਲ ਰਾਜ ਕੀਤੇ ਸਿਰ ਕਿਸੇ ਦੇ ਪੈਰਾਂ ਤੇ ਧਰਦੀਆਂ ਨਹੀਂ। ਖੰਡੇ ਦੀਆਂ ਧਾਰਾਂ ਤੇ ਨੱਚਣਾ ਪੈਂਦਾ ਮਾਰ ਛੜੱਪੇ, ਲਾ ਸੌਦਾ ਜ਼ਿੰਦਗੀ ਦਾ ਤੱਕੜੀ ਇਸ਼ਕ ਸਿਰਾਂ ਦੇ ਵੱਟੇ, ਚੜਿਆਂ ਬਿਨ ਸੂਲੀ ਤੇ ਹੈ ਨੀ ਇਸ ਵਣਜ ਵਿੱਚ ਖੱਟੀ, ਸਿਰ ਦੇਣਾ ਪੈਂਦਾ ਹੈ ਹੱਸ ਕੇ ਪ੍ਰੇਮ ਇਸ਼ਕ ਦੀ ਹੱਟੀ। ਸਿੱਖ ਕੌਮਾਂ ਤਲਵਾਰ ਚੋਂ ਹੋਈ ਪੈਦਾ ਤੇ ਤੇਗਾਂ ਖਾਧੀਆਂ ਤੇ ਤੇਗਾਂ ਮਾਰੀਆਂ ਨੇ। ਲਾਲ ਲਹੂ ਚੋਂ ਰੰਗ ਕੇ ਲਾਲ ਕੱਪੜੇ ਤੇ ਚੋਲੇ ਪਹਿਣ ਲਏ ਸ਼ਹੀਦਾਂ ਲਲਾਰੀਆਂ ਨੇ। ਸਿੰਘ ਮਰਨੋ ਮੂਲ ਨਾ ਕਦੇ ਡਰਦੇ ਤੇ ਭਾਵੇਂ ਸਿਰਾਂ ਤੇ ਚੱਲਦੀਆਂ ਆਰੀਆਂ ਨੇ। ਮੁਫਤੋ ਮੁਫਤ ਤੇ ਮੰਗ ਕੇ ਨਹੀਂ ਲਈਆਂ ਸਿਰ ਦੇ ਕੇ ਸਰਦਾਰੀਆਂ ਨੇ, ਲਈਆਂ ਸਿਰ ਦੇ ਕੇ ਸਰਦਾਰੀਆਂ ਨੇ। ਮੇਰੀ ਕੌਮ ਦਾ ਬੜਾ ਅਲਬੇਲਾ ਇਤਿਹਾਸ, ਬੱਚਿਆਂ ਦੇ ਟੁਕੜੇ ਕਰਵਾ ਕੇ ਗਲਾਂ ਵਿੱਚ ਹਾਰ ਪਵਾਉਣ ਵਾਲੀਆਂ ਸਾਡੀਆਂ ਮਾਈਆਂ ਨੇਜਿਆਂ ਤੇ ਟੰਗਿਆਂ ਵੇਖ ਕੇ ਕਹਿੰਦੀਆਂ ਸੀ, ਕਲਗੀਆਂ ਵਾਲਿਆ ਕੁਝ ਨਹੀਂ ਚਾਹੀਦਾ, ਕਿਰਪਾ ਕਰਦਾ ਤੇ ਸਿੱਖੀ ਤੋਂ ਦੂਰ ਨਾ ਕਰੀ। ਖਾਲਸਾ ਜੀ ਅੱਜ ਝਾਤ ਮਾਰੀਏ ਕਿ ਅਸੀਂ ਕਿੱਥੇ ਖੜੇ। ਗੱਲ ਵਿਚਾਰਨ ਵਾਲੀ, ਨਿਰਾ ਇਹ ਨਹੀਂ ਕਿ ਮੱਥਾ ਟੇਕਿਆ ਪ੍ਰਸ਼ਾਦ ਲਿਆ ਲੰਗਰ ਛਕਿਆ ਤੇ ਘਰ ਨੂੰ ਚਲੇ ਗਏ, ਮੁਬਾਰਕ ਹੈ ਸਭ ਕੁਝ। ਪਰ ਜੋ ਸਾਡੇ ਮੁਰਸ਼ਦ ਸਾਡੇ ਪਾਤਸ਼ਾਹ ਨੇ ਕਿਹਾ ਸੀ, ਅਸੀਂ ਕੰਨੀ ਕਿਉਂ ਕਤਰਾਰੇ। ਬੜਾ ਉੱਚਾ ਸੁੱਚਾ ਕੌਮ ਦਾ ਇਤਿਹਾਸ, ਮੈਂ ਬੇਨਤੀ ਕਰ ਰਿਹਾ ਸੀ। ਜਮਾਲ ਖਾਂ ਅੱਗੇ ਆਇਆ, ਬਾਬੇ ਦੀਪ ਸਿੰਘ ਨੇ ਆਖਿਆ ਵਾਰ ਕਰ ਬਈ। ਔਰ ਮਜ਼ੇ ਦੀ ਗੱਲ ਇਹ ਹੈ ਕਿ 35 ਸਾਲ ਦਾ ਨੌਜਵਾਨ ਹੈ ਜਮਾਲ ਖਾਂ ਤੇ ਬਾਬੇ ਦੀ ਉਮਰ 75-76 ਸਾਲ ਦੇ ਕਰੀਬ, ਅੱਧੋ ਅੱਧੀ ਤੋਂ ਵੀ ਜ਼ਿਆਦਾ ਫਰਕ ਹੈ। ਇੱਕ ਪਾਸੇ ਬਜ਼ੁਰਗ ਬਾਬਾ ਹੈ, ਉਹਨੂੰ ਨਾਮ ਖੁਮਾਰੀ ਚੜੀ ਹੋਈ ਹੈ, ਉਹਨੇ ਸ਼ਹਾਦ ਦਾ ਜਾਮ ਪੀਣਾ, ਉਹਨੂੰ ਚਾਹ ਹੈ, ਮੋਹੇ ਮਰਨੇ ਕਾ ਚਾਉ ਹੈ, ਮਰੂ ਤਾਂ ਹਰ ਕੈ ਦੁਆਰ, ਅਕਾਲ ਪੁਰਖ ਪਾਤਸ਼ਾਹ ਦੇ ਘਰ ਵਿੱਚ ਮੈਂ ਜਾਣਾ। ਜਮਾਲ ਖਾਂ ਵਾਰ ਕਰਨ ਲੱਗੇ ਹੈ, ਬਾਬਾ ਰੋਕ ਰਿਹਾ ਔਰ ਜਰਨੈਲ ਵੇਖ ਰਹੇ ਨੇ ਕਿ ਦੋ ਬੜੇ ਅਣਖੀਲੇ ਜਰਨੈਲ ਆਪਸ ਵਿੱਚ ਪਿੜ ਰਹੇ। ਲੋਹੜੇ ਦੀ ਤੇਗ ਖੜਕਦੀ ਹੈ, ਖੰਡੇ ਖੜਕਦੇ ਨੇ, 18 ਸੇਰ ਦਾ ਖੰਡਾ ਬਾਬਾ ਦੀਪ ਸਿੰਘ ਦੇ ਹੱਥ ਵਿੱਚ, ਉਹਦੇ ਮਸਤਕ ਉੱਤੇ ਤਪ ਤੇਜ ਨੱਚਦਾ ਔਰ ਬਾੜ ਧਰੀ ਜਾਂਦਾ ਹੈ।
ਲੜਦਿਆਂ ਲੜਦਿਆਂ ਆਖਰ ਫੈਸਲਾ ਹੋ ਗਿਆ। ਸਾਂਝੇ ਵਾਰ ਚੱਲੇ, ਜਮਾਲ ਖਾਨ ਦਾ ਸਿਰ ਤੇ ਬਾਬਾ ਦੀਪ ਸਿੰਘ ਦਾ ਸੀਸ ਲੱਥ ਲਏ। ਇਤਿਹਾਸਕਾਰ ਕਹਿੰਦੇ ਨੇ ਕਵੀਆਂ ਦੀ ਰਚਨਾ ਹੋਣੀ ਨੇ ਆਖਿਆ ਬੜਾ ਪਰਨ ਕਰਕੇ ਤੁਰਿਆ ਸੀ, ਅੰਮ੍ਰਿਤਸਰ ਅਜੇ 3-4 ਮੀਲ ਦੀ ਦੂਰੀ ਤੇ ਹੈ, ਬਾਬਾ ਮੈਂ ਬੜੇ ਬੜੇ ਖਾ ਲਏ। ਉਹਨੇ ਆਖਿਆ ਹੋਣੀਏ ਗਿਰੇ ਜੇ ਆਸਮਾਨ ਨੀਚੇ, ਜਿੰਮੀ ਉਲਟੀ ਪਲਟ ਜਾਏ, ਸਮੁੰਦਰ ਆਪਣੀ ਹਸਤੀ ਲੇਕਰ ਕੂਜਾ ਮੇ ਸਿਮਟ ਜਾਏ, ਮੁਲਕ ਬਦਲੇ ਮਲਕ ਬਦਲੇ, ਜ਼ਮੀਨੋ ਅਸਮਾਂ ਬਦਲੇ, ਮਗਰ ਮੁਮਕਿਨ ਨਹੀਂ ਕਿ ਇੱਕ ਗੁਰਸਿੱਖ ਕੀ ਜ਼ੁਬਾਨ ਬਦਲੇ। ਹਰ ਬੰਦੇ ਦੇ ਮੂੰਹੋਂ ਆਵਾਜ਼ ਨਿਕਲੀ, ਵੇਖੋ ਬੁੱਢਾ ਜਵਾਨੀ ਨਾਲ ਲੜਨ ਤੁਰਿਆ, ਡਾਕਾ ਮਾਰਿਆ ਜਿੰਨਾ ਦਰਬਾਰ ਉੱਤੇ, ਬਾਬਾ ਉਹਨਾਂ ਦੀ ਛਾਤੀ ਤੇ ਚਰਨ ਤੁਰਿਆ, ਲੈ ਕੇ ਮਾਲਵੇ ਮਾਝੇ ਦੁਆਬੀਆਂ ਨੂੰ, ਲਾਵਾ ਫਤਿਹ ਦੀ ਦੇਵੀ ਨਾਲ ਪੜਨ ਤੁਰਿਆ, ਪੂਰਾ ਸੰਤ ਸਿਪਾਹੀ ਤੇ ਰਾਜ ਜੋਗੀ, ਕਿਸਮਤ ਨਵੀਂ ਪੰਜਾਬ ਦੀ ਕਰਨ ਤੁਰਿਆ। ਲਾਗੇ ਨੱਥਾ ਸਿੰਘ ਖੜੋਤਾ, ਉਹਨੇ ਆਖਿਆ ਇਹਦਾ ਵਿਗੜਿਆ ਕੀ ਹੈ, ਹੱਦ ਹੋ ਗਈ। ਬੰਦੇ ਦਾ ਸਿਰ ਲੱਥਾ ਹੋਵੇ ਤੇ ਇਹਦੇ ਵਿਗੜਿਆ ਹੀ ਕੱਖ ਨਹੀਂ। ਉਹਨੇ ਆਖਿਆ ਇਹਦਾ ਵਿਗੜਿਆ ਹੀ ਕੱਖ ਨਹੀਂ। ਮਹਾਬਲੀ ਜੋਧੇ ਨੇ ਆਪਣਾ ਸੀਸ ਖੱਬੇ ਹੱਥ ਦੀ ਤਲੀ ਤੇ ਟਿਕਾਇਆ, ਸੱਜੇ ਹੱਥ ਵਿੱਚ ਖੰਡਾ, ਇਹ ਵਾੜ ਧਰਦਾ ਹੋਇਆ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਵਿੱਚ ਕਿਵੇਂ ਪਹੁੰਚਦਾ ਤਵਜੋਂ ਦੇ। ਫਰਕ ਬੁੱਲ ਦਲੇਰ ਦੇ ਤੇ ਨੇਤਰ ਹੱਸੇ, ਧਰਮੀ ਮਰ ਕੇ ਮਰਨ ਨਾ ਲੋਕਾਂ ਨੂੰ ਦੱਸੇ, ਖੰਡਾ ਦੁਲੇ ਮਰਦ ਦਾ ਨਿੱਗੇ ਲਉ ਨਾਵੇ, ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ। ਓ ਫਰਕ ਬੁੱਲ ਦਲੇਰ ਦੇ ਤੇ ਨੇਤਰ ਹੱਸੇ, ਧਰਮੀ ਮਰ ਕੇ ਮਰਨ ਨਾ ਲੋਕਾਂ ਨੂੰ ਦੱਸੇ, ਖੰਡਾ ਦੁਲੇ ਮਰਦ ਦਾ ਨਿੱਗੇ ਲਉ ਨਾਵੇ, ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ। ਓ ਜਿਹੜਾ ਅੱਗੇ ਰੜਕਦਾ ਸਿੰਘ ਪਾਰ ਬੁਲੰਦਾ, ਬਿਜਲੀ ਵਾਂਗੂ ਉਸ ਦਾ ਖੰਡਾ ਲਹਿਰਾਂਦਾ, ਤੇਜ ਉਸ ਦਾ ਤੱਕ ਕੇ ਹਾਰ ਰੂਪ ਖਾਵੇ, ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ। ਆ ਦੂਰੋਂ ਅਵਸਰ ਤੱਕ ਕੇ ਮਨ ਰਹੇ ਹਰਨੀ, ਦੂਰੋਂ ਅਵਸਰ ਤੱਕ ਕੇ ਮਨ ਰਹੇ ਹਰਨੀ, ਭੁੱਲੇਗਾ ਜਗ ਕਿਸ ਤਰ੍ਹਾਂ ਸਿੰਘ ਦੀ ਕੁਰਬਾਨੀ। ਓ ਮੇਰੀ ਤਾਈ ਮੌਤ ਦੇ ਖੱਫੇ ਵਰਤਾਵੇ, ਮੇਰੀ ਤਾਈ ਮੌਤ ਦੇ ਖੱਫੇ ਵਰਤਾਵੇ, ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ। ਓ ਉਸ ਦਾ ਖੰਡਾ ਜਿਸ ਜਗ੍ਹਾ ਉੱਲਰ ਕੇ ਪੈਂਦਾ, ਕਦਮਾਂ ਵਰਗੇ ਸੂਰਮੇ, ਓ ਬੁਰਜਾਂ ਵਰਗੇ ਸੂਰਮੇ ਕਦਮੀ ਢਾ ਲੈਂਦਾ, ਪੌਣ ਕਿਤੇ ਕਲ ਜੋਗਣਾ ਸੱਤ ਹੋਣੀ ਗਾਵੇ, ਸਿਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ। ਓ ਕਈ ਹੰਕਾਰੀ ਆਣ ਕੇ ਸਨ ਜ਼ੋਰ ਜਮਾਂਦੇ, ਓ ਕਈ ਹੰਕਾਰੀ ਆਣ ਕੇ ਸਨ ਜ਼ੋਰ ਜਮਾਂਦੇ, ਲੁੱਕ ਲੁੱਕ ਵਾਰ ਚਲਾਵਦੇ ਅੱਗੇ ਨਹੀਂ ਆਉਂਦੇ। ਓ ਖੜਾ ਵਿਚੋਲਾ ਮੌਤ ਦਾ ਕੋਈ ਹਾਣ ਮਲਾਵੇ, ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ। ਓ ਪਾਜੀ ਰਣ ਚੋ ਨੱਸਦੇ ਸਿੰਘ ਵੱਧਦੇ ਜਾਂਦੇ, ਅੰਮ੍ਰਿਤਸਰ ਵਿੱਚ ਪੁੱਜ ਕੇ ਖੰਡੇ ਖੜਕਾਉਂਦੇ, ਮਾਸਾਹਾਰੀ ਰੱਜ ਕੇ ਜਸ ਸਿੰਘ ਦਾ ਗਾਵੇ, ਸੀਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ। ਓ ਬੋਲ ਖਾਲਸੇ ਕਿਆ ਸੀ ਗਿਆ ਪੁੱਜ ਟਿਕਾਣੇ, ਸੀਸ ਚੜਾਵਾ ਰੱਖਿਆ ਸਿੰਘ ਹੋ ਨਿਮਾਣੇ, ਬਖਸ਼ੀ ਔਗਣ ਪਾਤਸ਼ਾਹ
ਬਖਸ਼ਾ ਰੂਆਖ ਸੁਣਾਵੇ ਸਿਸ ਤਲੀ ਤੇ ਰੱਖ ਕੇ ਸਿੰਘ ਲੜਦਾ ਜਾਵੇ ਮਿੰਟ ਦਸ ਰਹਿ ਗਏ ਆ ਇੱਕ ਛੰਦ ਹੋਰ ਕਹਿ ਕੇ ਖਿਮਾ ਮੰਗ ਲੈਣੀ ਹੈ ਬਾਬਾ ਦੀਪ ਸਿੰਘ ਦੁਸ਼ਮਣਾਂ ਨੂੰ ਵਾੜ ਧਰਦਾ ਹੋਇਆ ਅੰਮ੍ਰਿਤਸਰ ਸਾਹਿਬ ਪਹੁੰਚ ਗਏ ਮੈਂ ਹੈਰਾਨ ਹੁੰਦਾ ਵੀ ਕਰੋੜਾਂ ਬੰਦਿਆਂ ਨੇ ਮੱਥਾ ਟੇਕਿਆ ਦਰਬਾਰ ਸਾਹਿਬ ਪਰ ਇੱਕ ਮੱਥਾ ਟੇਕਿਆ ਹੋਇਆ ਸਭ ਨੂੰ ਦਿਸ ਰਿਹਾ ਬੜੇ ਲੋਕਾਂ ਨੇ ਮੱਥਾ ਟੇਕਿਆ ਉੱਥੇ ਜਾ ਕੇ ਨਾ ਆਪਾਂ ਵੀ ਟੇਕਦੇ ਹਾਂ ਪਰ ਬਾਬੇ ਦੀਪ ਸਿੰਘ ਨੇ ਐਸਾ ਮੱਥਾ ਨਤਮਸਤਕ ਹੋ ਕੇ ਟੇਕਿਆ ਜਿਹੜਾ ਪ੍ਰਵਾਨ ਚੜ ਗਏ ਅਰਦਾਸ ਕੀਤੀ ਗੁਰੂ ਰਾਮਦਾਸ ਪਾਤਸ਼ਾਹ ਤੇਰੀ ਕਿਰਪਾ ਹੋ ਗਈ ਬੋਲ ਪੂਰੇ ਕਰ ਦਿੱਤੇ ਕਲਗੀਆਂ ਵਾਲਿਆ ਤੇਰਾ ਧੰਨਵਾਦ ਹੈ ਦੁਸ਼ਮਣ ਦੌੜ ਗਿਆ ਹਰਿਮੰਦਰ ਛੱਡ ਕੇ ਦੌੜ ਗਿਆ ਦੁਸ਼ਮਣ ਐਡੀ ਕਿਰਪਾ ਹੋ ਗਈ ਇਹ ਉਸ ਲਸਾਨੀ ਬਹਾਦਰ ਦੀ ਸ਼ਹਾਦਤ ਦਰਅਸਲ ਬਹਾਦਰਾਂ ਦੇ ਜਨਮ ਹੀ ਸ਼ਹਾਦਤ ਹੋਇਆ ਕਰਦੇ ਇਹ ਕੁਰਬਾਨੀ ਦੇ ਜਜ਼ਬੇ ਕਦੇ ਕਦੇ ਕੌਮਾਂ ਦੇ ਵਿੱਚ ਆਉਂਦੇ ਨੇ ਦੁਨੀਆਂ ਦੇ ਉੱਤੇ ਇਹੋ ਜਿਹਾ ਇਤਿਹਾਸ ਕਿਸੇ ਨੇ ਸਿਰਜਿਆ ਨਹੀਂ ਜਿਹੜਾ ਬਾਬਾ ਦੀਪ ਸਿੰਘ ਹੋਰਾਂ ਨੇ ਇਤਿਹਾਸ ਸਿਰਜਿਆ ਅੱਜ ਉਹਨਾਂ ਦਾ ਆਪਾਂ ਜਨਮ ਦਿਨ ਉਹਨਾਂ ਦੀ ਲਾਈਫ ਉਹਨਾਂ ਦੀ ਜੀਵਨੀ ਬਾਰੇ ਵਰਲਡ ਦੇ ਵਿੱਚ ਪ੍ਰੋਗਰਾਮ ਚੱਲ ਰਹੇ ਨੇ ਸਿੱਖ ਸਮਾਜ ਸਿੱਖ ਸੰਗਤ ਸੁਣ ਰਹੀ ਹੈ ਧੰਨਵਾਦ ਹੈ ਔਰ ਮੈਂ ਇੱਕ ਛੰਦ ਸਾਥੀਆਂ ਦੇ ਕੋਲੋਂ ਕਹਾਉਣਾ ਹੈ ਮੈਂ ਪ੍ਰਕਰਨ ਪੜ੍ਹ ਰਿਹਾ ਸੀ ਜਦੋਂ ਤੱਤ ਖਾਲਸਾ ਤੇ ਬੰਦਈ ਖਾਲਸਾ ਦਾ ਝਗੜਾ ਹੋਇਆ ਤੇ ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਹੋਰੀ ਕਹਿਣ ਲੱਗੇ ਲੜਦੇ ਕਿਉਂ ਹੋਏ ਜਿਹੜੇ ਬੰਦਈ ਖਾਲਸੇ ਵਾਲੇ ਸੀ ਉਹ ਫਤਿਹ ਦਰਸ਼ਨ ਦਾ ਆਵਾਜ਼ਾ ਦਿਆ ਕਰਦੇ ਸੀ ਤੇ ਤੱਤ ਖਾਲਸਾ ਵਾਹਿਗੁਰੂ ਕੀ ਫਤਿਹ ਬੁਲਾਉਂਦਾ ਸੀ ਔਰ ਇਹ ਦੋ ਕੌਮ ਦੇ ਮਹਾਨ ਬਹਾਦਰਾਂ ਨੇ ਇਸ ਮਸਲੇ ਨੂੰ ਨਜਿੱਠੇ ਦੋ ਪਰਚੀਆਂ ਬਣਾ ਕੇ ਹਰ ਕੀ ਪੌੜੀ ਅੰਮ੍ਰਿਤ ਸਰੋਵਰ ਦੇ ਵਿੱਚ ਸੁੱਟ ਦਿੱਤੀਆਂ ਵਿਦਵਾਨ ਕਹਿੰਦੇ ਨੇ ਤੱਤ ਖਾਲਸੇ ਦੀ ਪਰਚੀ ਤਰ ਗਈ ਬੰਦਈ ਖਾਲਸੇ ਦੀ ਪਰਚੀ ਡੁੱਬ ਗਈ ਕੌਮ ਦੇ ਬਹਾਦਰਾਂ ਨੇ ਕੌਮ ਨੂੰ ਇਕੱਠਿਆਂ ਕਰ ਦਿੱਤਾ ਮੈਂ ਸੋਚਦਾ ਕਿ ਮੇਰੀ ਕੌਮ ਦਾ ਅੱਜ ਕੀ ਹਾਲ ਹੋਇਆ ਕੋਈ ਜਥੇਦਾਰ ਨਹੀਂ ਉੱਠ ਰਿਹਾ ਕੋਈ ਕੌਮ ਦਾ ਮਹਾਬਲੀ ਬੰਦਾ ਬਣ ਕੇ ਨਹੀਂ ਉੱਠ ਰਿਹਾ ਬਾਣੀ ਬਾਣੇ ਦੇ ਉੱਤੇ ਫਿਰ ਕੀ ਹੋਇਆ ਇੱਕ ਪਰਿਵਾਰ ਦੇ ਵਿੱਚ ਲੜਾਈਆਂ ਚੱਲਦੀਆਂ ਮਤਭੇਦ ਹੁੰਦੇ ਨੇ ਪਰ ਸਿਆਣੇ ਬਿਠਾਲ ਕੇ ਸਮਝਾ ਦਿੰਦੇ ਨੇ ਔਰ ਇੱਥੇ ਸੀਆ ਤੇ ਸੁੰਨੀ ਵਾਲਾ ਮਸਲਾ ਬਣ ਗਿਆ ਔਰ ਆਮ ਸਿੱਖ ਸਮਾਜ ਸੋਚਦਾ ਹੈ ਕਿ ਕੌਣ ਸੱਚਾ ਤੇ ਕੌਣ ਝੂਠਾ ਹੈ ਹੈਰਾਨੀ ਦੀ ਗੱਲ ਹੈ ਅਸੀਂ ਬਾਣੀ ਤੇ ਕਿੰਤੂ ਪਰੰਤੂ ਕਰਦੇ ਹਾਂ ਇਤਿਹਾਸ ਇੱਕ ਸਾਰ ਹੋ ਕੇ ਕੋਈ ਕਹਿ ਨਹੀਂ ਰਿਹਾ ਔਰ ਸਰੋਤੇ ਜਨ ਜਿਹੜੇ ਨੇ ਉਹ ਹੈਰਾਨ ਹੁੰਦੇ ਨੇ ਕਿ ਫਲਾਨੇ ਨੇ ਆਹ ਗੱਲ ਕਹੀ ਹੈ ਫਲਾਨੇ ਵਿਦਵਾਨ ਨੇ ਆਹ ਗੱਲ ਕਹੀ ਹੈ ਸੱਚ ਕਿਹੜੀ ਹੈ ਅਕਾਲ ਤਖਤ ਸਾਹਿਬ ਤੇ ਸੱਦ ਕੇ ਸਭ ਨੂੰ ਕੋਈ ਸਮਝੌਤਾ ਹੋਣਾ ਚਾਹੀਦਾ ਮੈਂ ਇੱਕ ਪਿੱਛੇ ਜੇ ਛੰਦ ਲਿਖਿਆ ਕਿ ਤਖਤਾਂ ਦੇ ਜਥੇਦਾਰੋ ਕਿਧਰੇ ਕੌਮ ਵੰਡੀ ਨਾ ਜਾਵੇ ਕੌਮ ਦੇ ਵਿੱਚ ਵੰਡੀਆਂ ਪੈ ਰਹੀਆਂ ਨੇ ਬੁਰਾ ਹਾਲ ਹੋ ਰਿਹਾ ਕਹਿਣ ਦੀ ਲੋੜ ਨਹੀਂ ਤੁਸੀਂ ਸਭ ਮੀਡੀਆ ਦੇ ਨਾਲ ਜੁੜੇ ਹੋ ਵਿਦਵਾਨ ਲੋਕ ਇੱਥੇ ਬੈਠੇ ਨੇ ਆਓ ਤਖਤਾਂ ਦੇ ਜਥੇਦਾਰੋ ਕਿਧਰੇ ਕੌਮ ਵੰਡੀ ਨਾ ਜਾਵੇ ਆਓ ਸਰਵਣ ਕਰੀਏ ਸਿੱਖ ਕੌਮ ਨੂੰ ਵੰਡਣ ਲਈ ਦੁਸ਼ਮਣ ਪੈ ਗਿਆ ਬਹੁਤਾ ਕਾਲਾ ਮੁੱਢ ਤੋਂ ਹੀ ਤੱਕ ਰਿਹਾ ਨਿਕਲੇ ਕੌਮ ਦਾ ਕਿਵੇਂ ਦੁਆਲਾ ਚੰਗ ਛਿੜ ਜੇ ਆਪਸ ਮੇਂ ਦੁਸ਼ਮਣ ਨਿਤ ਸਕੀਮਾ ਲਾਵੇ ਤਖਤਾਂ ਦੇ ਜਥੇਦਾਰੋ ਕਿਧਰੇ ਕੌਮ ਵੰਡੀ ਨਾ ਜਾਵੇ ਸਿੱਖ ਕੌਮ ਨੂੰ ਵੰਡਣ ਲਈ ਦੁਸ਼ਮਣ ਪੈ ਗਿਆ ਬਹੁਤਾ ਕਾਲਾ ਮੁੱਢ ਤੋਂ ਹੀ ਤੱਕ ਰਿਹਾ ਨਿਕਲੇ ਕੌਮ ਦਾ ਕਿਵੇਂ ਦੁਆਲਾ ਜੰਗ ਛਿੜ ਜੇ ਆਪਸ ਮੇਂ ਦੁਸ਼ਮਣ ਨਿਤ ਸਕੀਮਾ ਲਾਵੇ ਤਖਤਾਂ ਦੇ ਜਥੇਦਾਰੋ
ਕਿਧਰੇ ਕੌਮ ਵੰਡੀ ਨਾ ਜਾਵੇ। ਮੀਰੀ ਤੇ ਪੀਰੀ ਦੇ ਮਾਲਕ ਨੇ ਸੀ ਫੁਰਮਾਇਆ, ਇਹ ਤਖਤ ਅਕਾਲ ਦਾ ਹੈ, ਇਥੋਂ ਸੱਚ ਹੀ ਜਾਊ ਸੁਣਾਇਆ। ਹੁਣ ਸਾਂਭੋ ਡਿਊਟੀ ਨੂੰ ਤੱਬਾ, ਨਾ ਕੋਈ ਤੈਨੂੰ ਲਾਵੇ। ਹੁਣ ਸਾਂਭੋ ਡਿਊਟੀ ਨੂੰ ਤੱਬਾ, ਨਾ ਕੋਈ ਤੈਨੂੰ ਲਾਵੇ। ਤਖਤਾਂ ਦੇ ਜਥੇਦਾਰੋ, ਕਿਧਰੇ ਕੌਮ ਵੱਡੀ ਨਾ ਜਾਵੇ। ਜੋ ਲੜਦੇ ਸੰਤ ਪਏ, ਸੱਚਾ ਕੌਣ ਕੌਣ ਹੈ ਝੂਠਾ, ਵਿਸ਼ਲੇਸ਼ਣ ਹੋ ਜਾਵੇ। ਝੂਠਾ ਲਾਈਏ ਕਿਉਂ ਅੰਗੂਠਾ, ਸਦ ਸਭਾ ਦਾਨਿਆਂ ਦੀ ਗੁਰ ਦਾ ਹੁਕਮ ਸੁਣਾਇਆ ਜਾਵੇ। ਤਖਤਾਂ ਦੇ ਜਥੇਦਾਰੋ, ਕਿਧਰੇ ਕੌਮ ਵੱਡੀ ਨਾ ਜਾਵੇ। ਜਥੇਬੰਦੀਆਂ ਸੱਦ ਲਵੋ, ਤੇ ਟਕਸਾਲਾਂ ਸੰਪਰਦਾਵਾਂ ਮਿਲ ਬੈਠਣ ਬੇੜ ਲਵੋ, ਕੌਮੀ ਜੋ ਬਣੀਆਂ ਦੁਬਦਾਵਾਂ। ਕੋਈ ਬਾਣੀ ਬਾਣੇ ਤੇ ਉਂਗਲਾ ਕੱਤੋਂ ਪਿਆ ਉਠਾਵੇ। ਤਖਤਾਂ ਦੇ ਜਥੇਦਾਰੋ, ਕਿਧਰੇ ਕੌਮ ਵੱਡੀ ਨਾ ਜਾਵੇ। ਸਿਆਸਤ ਹੋ ਹਾਵੀ ਗਈ, ਥੱਲੇ ਧਰਮ ਲਲੜੀਆਂ ਕੱਢੇ। ਜੋ ਸਵਾਂਗ ਰਚਾਉਂਦੇ ਸੀ, ਤੁਸਾਂ ਨੇ ਚਿੱਟ ਕਲੀਨ ਦੇ ਛੱਡੇ। ਜੋ ਲੀਡਰ ਸਿੱਖਾਂ ਦੇ ਪੜਦੇ ਹੈ ਇਹਨਾਂ ਦੀ ਛਾਵੇਂ। ਤਖਤਾਂ ਦੇ ਜਥੇਦਾਰੋ, ਕਿਧਰੇ ਕੌਮ ਵੱਡੀ ਨਾ ਜਾਵੇ। ਗੁਰ ਸਰ ਤੇ ਭੋਰਿਆਂ ਨੂੰ ਐਵੇਂ ਉੱਚਾ ਨਾ ਕੋਈ ਲਾਵੇ। ਉਹ ਰੁੱਖ ਵੀ ਧਨ ਹੋ ਗਏ, ਜਿਸ ਦੀ ਬੈਗ ਸਤਿਗੁਰ ਛਾਵੇ। ਸਭ ਤੜੇ ਖਤਮ ਕਰ ਦੋ, ਸਭ ਤੜੇ ਖਤਮ ਕਰ ਦੋ, ਸਭ ਤੜੇ ਖਤਮ ਕਰ ਦੋ, ਨਾ ਕੋਈ ਪੱਗ ਕਿਸੇ ਦੀ ਲਾਵੇ। ਤਖਤਾਂ ਦੇ ਜਥੇਦਾਰੋ, ਕਿਧਰੇ ਕੌਮ ਵੱਡੀ ਨਾ ਜਾਵੇ। ਗੁਰਦਿਆਲ ਕਵੀ ਸ਼ਿਰ ਕਹੇ, ਵੇਲਾ ਸੰਭੋ ਸਿੱਖ ਸਿਰਦਾਰ, ਤੁਸੀਂ ਵਾਰਸ ਸਿੱਖੀ ਦੇ, ਸੱਚੇ ਕੌਮ ਦੇ ਪੈਰੇਦਾਰੋ। ਪੁੱਟਰ ਤੇ ਕੋਮਲ ਵੀ ਤਾਈਓ ਪਿਆ ਵਾਸਤਾ ਪਾਵੇ। ਤਖਤਾਂ ਦੇ ਜਥੇਦਾਰੋ, ਕਿਧਰੇ ਕੌਮ ਵੱਡੀ ਨਾ ਜਾਵੇ। ਸਿਆਸਤ ਹਾਵੀ ਹੋ ਗਈ ਧਰਮ ਉੱਤੇ, ਔਰ ਥੱਲੇ ਧਰਮ ਲਿਲੜੀਆਂ ਕੱਢ ਰਹੀ। ਆਓ ਖਾਲਸਾ ਜੀ, ਸੁਚੇਤ ਹੋਵੋ, ਧਰਮ ਸਿਰਮੌਰ ਹੈ, ਉੱਤਮ ਹੈ, ਔਰ ਸਿਆਸਤ ਪੈਰ ਦੀ ਜੁੱਤੀ ਹੈ। ਔਰ ਕਦੇ ਆਪਣੀ ਪੱਗ ਨੂੰ ਪੈਰਾਂ ਵਿੱਚ ਨਹੀਂ ਰੱਖੀਦਾ। ਆਓ, ਸਭ ਤੋਂ ਪਹਿਲਾਂ ਅਸੀਂ ਸਿੱਖਾਂ, ਬਾਅਦ ਵਿੱਚ ਕੋਈ ਕਿਸੇ ਪਾਰਟੀ ਦਾ ਹੋਵੇਗਾ। ਸੁਚੇਤ ਹੋ ਕੇ ਗੁਰੂ ਜੀ ਦੇ ਪਾਤਸ਼ਾਹ ਦੇ ਦਰਬਾਰ ਵਿੱਚ ਆ ਕੇ ਇਹੋ ਮੰਗੀਏ ਕਿ ਮਹਾਰਾਜ ਕਿਰਪਾ ਕਰੋ, ਸਾਨੂੰ ਆਪਣੇ ਚਰਨਾਂ ਦੀ ਪ੍ਰੀਤ, ਆਪਣੇ ਘਰੋਂ ਸਿੱਖੀ ਦੀ ਦਾਤ ਬਖਸ਼ਿਸ਼ ਕਰ। ਅੱਜ ਦਾ ਮੈਸੇਜ, ਅੱਜ ਦਾ ਸੰਦੇਸ਼ ਮਹਾਨ ਮਹਾਬਲੀ ਬਾਬਾ ਦੀਪ ਸਿੰਘ ਹੋਰਾਂ ਦੇ ਜਨਮ ਦਿਹਾੜੇ ਦੇ ਵਿੱਚ ਇੱਥੋਂ ਲੈ ਕੇ ਜਾਈਏ ਔਰ ਅੰਮ੍ਰਿਤਧਾਰੀ ਬਣੀਏ। ਇੰਨਾ ਕੁਝ ਕਹਿ ਕੇ ਅਸੀਂ ਖਿਮਾ ਮੰਗਦੇ ਹਾਂ। ਧੰਨਵਾਦ ਭਾਈ ਸਾਹਿਬ, ਭਾਈ ਜਗੀਰ ਸਿੰਘ ਜੀ, ਜਸਵੰਤ ਸਿੰਘ, ਭਾਈ ਉੱਜਲ ਸਿੰਘ ਜੀ, ਭਾਈ ਮਨਦੀਪ ਸਿੰਘ ਜੀ, ਭਾਈ ਦਲਜੀਤ ਸਿੰਘ, ਮੇਰੇ ਵੀਰ ਪ੍ਰੀਤਮ ਸਿੰਘ ਜੀ, ਮਾਸਟਰ ਸਾਹਿਬਾਨ, ਸਾਰੀ ਸੰਗਤ। ਬੜਾ ਵੱਡਾ ਉਤਸ਼ਾਹ ਇਸ ਸੰਗਤ ਵਿੱਚ ਹੁੰਦਾ ਔਰ ਮਨ ਬੜਾ ਖੁਸ਼ ਹੁੰਦਾ ਇਸ ਸਥਾਨ ਤੇ ਆਣ ਕੇ। ਬੜੇ ਆਲਾ ਸਰੋਤੇ ਨੇ, ਗੁਰੂ ਘਰ ਦੀਆਂ ਖੁਸ਼ੀਆਂ ਲੈਂਦੇ ਨੇ। ਨਿਸਕਾਮ ਸੇਵਾ ਇਸ ਗੁਰੂ ਘਰ ਵਿੱਚ ਚੱਲ ਰਹੀ ਹੈ। ਸੋ ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ ਜੀ। 3 ਫਰਵਰੀ ਨੂੰ ਗੁਰਮਤਿ ਸਮਾਗਮ ਭਗਤ ਸਾਹਿਬਾਨਾਂ ਨੂੰ ਸਮਰਪਿਤ ਢਿਲਮਾ ਵਿਖੇ ਹੋ ਰਿਹਾ ਹੈ। ਅਖਬਾਰ ਵਿੱਚ ਵੀ ਤੁਸੀਂ ਪੜ੍ਹਿਆ ਹੋਵੇਗਾ। ਬੇਨਤੀ ਹੈ ਸਾਰੀ ਮੈਨੇਜਮੈਂਟ ਕਮੇਟੀ ਨੂੰ, ਗੁਰੂ ਘਰ ਦੀਆਂ ਸਮੂਹ ਸੰਗਤਾਂ ਨੂੰ ਕਿ 3 ਫਰਵਰੀ ਨੂੰ ਨਗਰ ਢਿਲਮਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਹੁਤ ਬਹੁਤ ਧੰਨਵਾਦ ਮੈਨੇਜਮੈਂਟ ਗੁਰੂ ਕੀ ਸੰਗਤ ਦਾ, ਜਿਨ੍ਹਾਂ ਨੇ
इस दास जथे की हाजरी लवाई है। सो बहुत बहुत मैं अपने जथे वालों धन्नवाद करदा होइयां पुल्लां की खिमा चाहुंदे हैं। गरीब नवाज पातशाह कृपा करन इसे तरह प्यार उत्साह मुहब्बत की दात सतगुरु जी सबना नूं बख्शिश करन। साडे नाल फतेह बुलाओ। वाहेगुरु जी का खालसा वाहेगुरु जी की फतेह। भाग ठड़े हर संत मारे जिन घर तन हर नामा प्रवान गणे सही आए सफल तना के कामा। ऐसे महान जिंदा शहीद जिन्हों के बारे आखना बड़ा औखा है, आखण औखा साचा ना। कहना सौखा है पर जीवन ते हटाना बड़ा औखा है। गुरु रहमत करी जो गाया जो सुनिया ये साडे जीवन का अंग बन जावे ताकि सफल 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 पई यात्रा साड़ी जिहड़ी जीवन यात्रा है वो सफला हो जावे। भाई साहब भाई गुरदयाल सिंह जी ढिलवां वाले जथे का बहुत बहुत धन्यवाद जिन्होंने आप जी ने उस महान योधे की जीवन गाथा सरवण कराई। धन्यवाद साहिब श्री गुरु ग्रंथ साहिब जी महाराज जी का जिन्होंने आप रब वर्गियां संगतां नूं इस स्थान पर बैठ के गुरु गुरु जप के अपना जीवन सफल करन दा मन बख्शिश किया है। आप संगतां दे चरणां च बेनती है कि धन धन सतगुरु साहिब श्री गुरु हर राज साहिब जी पातशाह जी का जो जन्म दिहाड़ा 31 जनवरी नूं शाम के दीवान विच मनाया जाना है आप संगतां ने इस तरह हुम हुमा के पहुंचना अते अपने बाबा जी दे जीवन गाथा नूं सरवण करना। हुण आनंद साहिब जी दा जाप होएगा। आप जी ने लंगर छक के फिर जाना जी। समूह संगतां दा धन्नवाद। वाहिगुरु जी का खालसा वाहिगुरु जी की फतह। सतनाम वाहिगुरु।